क्षमादान। देश विदेश विच बैठे सुजवान श्रोते हो, रेडियो पंजाब टुडे सुन रहे हो, सारे श्रोतों का स्वागत है जी। मैं हाँ दलबीर सिंह बराड, प्रोग्राम क्षमादान लैके हाजिर हाँ जी। अज दिन है जी वीरवार, तो अक्तूबर महीने की 12 तरीक है, तो समा स्टूडियो की घड़ी मुताबक शाम के 6:30 का। तो तुसी इस वक्त रेडियो पंजाब टुडे के प्रोग्राम क्षमादान विच साढ़े नाल बठिंडा स्टूडियो तो लाइव जुड़े हुए हो। यह प्रोग्राम सोमवार तो लैके शुक्रवार तक हफ्ते के 5 दिन लाइव प्रसारित किया जाता जी। तो हुण इस तों पहलां कि शिविंदर जी नाल रूबरू होइए, कुछ व्यापारक सुनेहे। सीनियर अटॉर्नी एमी गैल होना दी अमरीका की 1987 तो ला फर्म गैलन गैल असाइलम केसा की पैरवी करती आ रही है। इन्हां दे यतना सदका हजारा सिख असाइलम केसा दे नाल अमरीकी नागरिक बन चुके ने। पंजाबी, हिंदी ते उर्दू च तुसी गैलन गैल ला फर्म नाल राबता कायम कर सकते हो। इन्हां दे चीफ इमीग्रेशन कंसल्टेंट राजवीर सिंह होरां दे नाल, जिन्हां नूं 25 साल का तजर्बा जी। राजवीर सिंह होरां दा फोन नंबर है 7186121188, 7186121188। तो गैलन गैल ला फर्म का न्यूयॉर्क का ऑफिस नंबर है जी 6212619289, 2126192859। तुसी वधिया नवा घर जां बिजनेस बनाउणा जां एडिशन करवाउणी है तां वाशिंगटन स्टेट दे विच संपर्क करो गुरिंदर गरेवाल होरां दे नाल 206-944-5454 ते 206-941-5454। बुक कीपिंग, परसनल टैक्सेस, पेरोल एंड पेरोल टैक्सेस, स्टेट टैक्सेस, बिजनेस टैक्स दीयां सेवावां लैण दे लई इक्को इक तसल्लीबख्श अदारा एक्यूरेट अकाउंट्स एंड टैक्सेस वाले महेंद्र सोल अते लोकपाल सोल नाल 253-520-8886 ते संपर्क कर सकदे हो, 253-520-8886। इन्हां दा पता जी 24915-104 एवन्यू साउथ ईस्ट कैंट वाशिंगटन। तुसी इन्हां नाल पंजाबी विच वी गल कर सकदे हो। टी ए मंडेरा दा रीफ्रेश ट्रैवल प्लाजा ते फ्यूल कार्ड ना होण ते वी ट्रकरस लई वड्डी रिबेट। इस तों इलावा देसी घिओ च बणिया पंजाबी खाणा पंजाबी ढाबे ते खा सकदे हो। इत्थे पिज़्ज़ा हट, KFC, फैट बर्गर अते होर फूड आउटलैट्स वी ने। तुसी इत्थे अपने बच्चों नूं नाल लिजा के वी आनंद माण सकदे हो। वधेरे जानकारी लई संपर्क करो रवि गरेवाल जां सचिन मलिक होरां नूं 5609034327 ते 5599034627। लोकेशन है जी हाईवे 99 exit 144 avenue 7। सियाटल च वाशिंगटन फ्रेट सर्विस नूं ऑनर ऑपरेटर दे ड्राइवर दी लोड़ आ। चंगा बोनस दे नाल नाल कंपनी होर सहूलतां भी दिंदी है। एक बार संपर्क करो जगदेव संधु होरां दे नाल 253-266-6924 ते 253-266-6924 जां फिर गुरबिंदर धालीवाल होरां दे नाल 206-354-4060 2065444060 जी। प्रोग्राम चल रहा क्षमादान, तो मेरे नाल ने मेरे सहयोगी सीनियर पत्रकार शिव इंद्र जी। शिविंदर जी सत श्रीकाल जी। शुक्रिया जी ब्रैड साहब, मेहरबानी जी। शिविंदर जी, पानी कई कारण करके जहरीला हुंदा ये आपां जानदे हैं, पर उहदे विच भावें वह जमीनी पानी है उहदे विच बहुते करके पंजाब जिहड़ा हैगा हुण गंधलिया पानी पीण लई मजबूर आ। की कारण ने, की इहदे बारे रिपोर्टां कहिंदियां ने, खुलासे कहिंदे आ, ते की ताज़ा स्थिति की है जहरीले पानी दी जो पंजाब दा हुंदा जा रहा जी? ब्रश साहब, आपां नूं पता कि जिहड़ा पंजाब दा दी सूरत हाल है, इह पानी आपां नूं पता वी थल्ले चलिया गया बहुत जी, इह जहरीला हो रहा, इहदे विच इहो जिहे रसायण तत्त पाए जा रहे ने जिहदे करके पंजाब दे पानी दी जे आपां गल करिए ਤਾਂ ਇਹ ਪਹਿਲਾਂ ਵਾਲਾ ਪਾਣੀ ਨਹੀਂ ਰਿਹਾ ਜਿਹੋ ਜਿਹਾ ਆਪਾਂ ਕਦੇ ਸੁਣਦੇ ਜਾਂ ਦੇਖਦੇ ਹੁੰਦੇ ਸੀ ਪਹਿਲਾਂ ਕਦੇ। ਬਿਲਕੁਲ ਜੀ। ਸੋ ਹੁਣ ਇਹਦੇ ਬਾਰੇ ਸਮੇਂ ਸਮੇਂ ਦੇ ਸਰਵੇ ਆਉਂਦੇ ਰਹੇ ਨੇ। ਅੱਜ ਤੋਂ 10 ਸਾਲ ਪਹਿਲਾਂ ਜਾਂ 12 ਸਾਲ ਪਹਿਲਾਂ ਪੰਜਾਬ ਦੀਆਂ 3 ਯੂਨੀਵਰਸਿਟੀਆਂ ਦੇ ਵੀ ਸਰਵੇ ਆਏ ਨੇ ਜਿਹਦੇ ਵਿੱਚ ਪੰਜਾਬ ਦਾ ਪਾਣੀ ਗੰਦਲਾ ਹੋਣ ਦੀ ਗੱਲ ਆਈ ਆ। ਇਹ ਇੱਕ ਗੰਭੀਰ ਮਸਲਾ, ਬਲਕਿ ਹੁਣ ਜਿਹੜਾ ਤਾਜ਼ਾ ਮਾਮਲਾ ਉਹ IIT ਮੰਡੀ ਦੁਆਰਾ ਕੀਤਾ ਗਿਆ ਇੱਕ ਸਟੱਡੀ ਹੈ ਜੀ। ਇਹਦੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਕਿਹਾ ਕਿ ਕਈ ਇਲਾਕਿਆਂ ਵਿੱਚ ਪਾਣੀ ਜਿਹੜਾ ਹੈਗਾ ਉਹਦੇ ਵਿੱਚ ਅਜਿਹੇ ਤੱਤਾਂ ਦਾ ਵਾਧਾ ਹੋਇਆ ਵਾ ਜਿਹੜੇ ਕਿ ਖਤਰਨਾਕ ਨੇ। ਸਟੱਡੀ ਪੂਰੇ 20 ਸਾਲ ਦੀ ਕੀਤੀ ਗਈ ਹੈ, ਸਨ 2000 ਤੋਂ ਲੈ ਕੇ 2020 ਤੱਕ ਦਾ, ਮਤਲਬ 20 ਸਾਲ ਪੂਰੇ ਨੇ। ਇਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਮੋਟੇ ਤੌਰ 'ਤੇ ਵੀ ਜਿਹੜੀਆਂ ਖਾਦਾਂ ਪੈਂਦੀਆਂ ਨੇ ਉਹਦੀ ਵਰਤੋਂ ਦਾ ਇੱਕ ਕਾਰਨ ਹੈਗਾ, ਰਸਾਇਣ ਅਸੀਂ ਪਾਏ ਨੇ ਉਹਦੇ ਕਰਕੇ ਜ਼ਮੀਨ ਦਾ ਬੁਰਾ ਹਾਲ ਹੋਇਆ। ਸਟੱਡੀ ਦੱਸ ਰਹੀ ਹੈ ਕਿ ਟੀਮ ਨੇ ਇਹ 20 ਸਾਲ ਨੂੰ ਮੁਕੰਮਲ ਕਰਨ ਲਈ ਕਿਵੇਂ ਕੀਤਾ, 4-4 ਸਾਲ ਦੇ ਵਕਫੇ ਬਾਅਦ ਡਿਫਰੈਂਟ ਡਿਫਰੈਂਟ ਜ਼ਿਲ੍ਹਿਆਂ ਦੇ ਵਿੱਚੋਂ ਸੈਂਪਲ ਲਏ ਗਏ, ਮਤਲਬ ਲੁਧਿਆਣਾ ਜ਼ਿਲ੍ਹਾ ਉਹਦੇ ਵਿੱਚੋਂ ਇੱਕ ਸੈਂਪਲ ਲੈ ਲਿਆ, 4 ਸਾਲ ਬਾਅਦ ਫਿਰ ਲਿਆ ਗਿਆ। ਇਹਦੇ ਵਿੱਚੋਂ 315 ਸੈਂਪਲ ਇਕੱਠੇ ਕੀਤੇ ਗਏ
2020 ਜਿਹੜੇ ਇਕੱਠੇ ਕੀਤੇ ਗਏ ਸੈਂਪਲ ਨੇ ਉਹਨਾਂ ਵਿੱਚੋਂ 31 ਇਹੋ ਜਿਹੇ ਫੀਸਦੀ ਸੈਂਪਲ ਇਹੋ ਜਿਹੇ ਨੇ ਜਿਹਦੇ ਵਿੱਚ ਸੋਡੀਅਮ ਤੇ 5.7 ਫੀਸਦੀ ਦੇ ਵਿੱਚ ਮੈਗਨੀਸ਼ੀਅਮ ਜ਼ਿਆਦਾ ਪਾਏ ਗਏ ਨੇ। ਨਾਲ ਦੀ ਨਾਲ ਹੀ 2020 ਵਿੱਚ ਜਿਹਨਾਂ ਥਾਵਾਂ ਤੋਂ ਉਹਨਾਂ ਨੇ ਪਾਣੀ ਇਕੱਠਾ ਕੀਤਾ ਉਹਦੇ ਵਿੱਚ 7 ਫੀਸਦੀ ਦੇ ਲਗਭਗ ਥਾਵਾਂ ਨੇ ਜਿੱਥੇ ਪਾਣੀ ਦਾ ਜਿਹੜਾ ਹਾਲਾਤ ਬਹੁਤ ਜ਼ਿਆਦਾ ਖਰਾਬ ਬਣੀ ਹੋਈ ਹੈ ਤੇ ਇਹ ਵੀ ਪਤਾ ਲੱਗਿਆ ਕਿ 12 ਫੀਸਦੀ ਤੋਂ ਉੱਪਰ ਥੋੜਾ ਜਿਹਾ ਇਹੋ ਜਿਹਾ ਯਾਨੀ ਕਿ 13 ਫੀਸਦੀ ਦੇ ਲਾਗੇ ਚਾਗੇ ਪਾਣੀ ਪੀਣ ਯੋਗ ਹੀ ਨਹੀਂ ਹੈਗਾ ਪੰਜਾਬ ਦਾ। ਇਹਨਾਂ ਸਮਿਆਂ ਵਿੱਚ ਜਿਹੜੀ ਸਟੱਡੀ ਹੋਈ ਹੈ 2000 ਤੋਂ ਲੈ ਕੇ 2020 ਤੱਕ ਦੀ ਸਟੱਡੀ ਹੈ ਜਿਹੜੀ ਉਹਦੇ ਵਿੱਚ ਝੋਨਾ ਲਾਉਣ ਵਾਲੇ ਰਕਬੇ ਵਿੱਚ ਵੱਡੇ ਪੱਧਰ ਤੇ ਵਾਧਾ ਹੋਇਆ, ਪਾਣੀਆਂ ਦੇ ਵਿੱਚ ਜਿਹੜਾ ਹੈਗਾ ਵਾ ਵੱਧ ਰਹੇ ਨੁਕਸਾਨ ਦੇ ਤੱਤ ਨੇ ਉਹਦਾ ਵਰਤਾਰਾ ਵੀ ਜਾਰੀ ਹੈ ਤੇ ਕਈ ਸਾਰੇ ਡਿਸਟ੍ਰਿਕਟ ਜਿਹੜੇ ਹੈਗੇ ਨੇ ਇਹ ਇਹਦੇ ਨਿਸ਼ਾਨਦੇਹੀ ਹੋਈ ਆ ਇਸ ਸਟੱਡੀ ਵਿੱਚ। ਮਾਨਸਾ, ਸੰਗਰੂਰ, ਫਿਰੋਜ਼ਪੁਰ, ਮੁਕਤਸਰ, ਮੋਗਾ, ਬਠਿੰਡਾ, ਬਰਨਾਲਾ, ਫਰੀਦਕੋਟ। ਯਾਦ ਰੱਖੋ ਕਿ ਫਰੀਦਕੋਟ ਬਾਰੇ 2 ਸਾਲ ਪਹਿਲਾਂ ਵੀ ਆਇਆ ਸੀ ਕਿ ਇੱਥੇ ਪਾਣੀ ਦਾ ਬਹੁਤ ਬੁਰਾ ਹਾਲ ਹੈ ਤੇ ਕੁਝ ਲੋਕਾਂ ਨੇ ਉਹ ਪਾਣੀ ਦਿਖਾਇਆ ਵੀ ਸੀ ਵੀ ਦੇਖੋ ਜੀ ਸਾਡੇ ਨਲਕਾ ਗੇੜੀ ਹੈ ਤਾਂ ਪਾਣੀ ਇਹੋ ਜਿਹਾ ਨਿਕਲਦਾ। ਸੋ ਹੁਣ ਇਹ ਜਿਹੜੀਆਂ ਅਧਿਐਨ ਦੱਸ ਰਹੇ ਨੇ ਕਿ ਇੱਥੇ ਰਸਾਇਣ ਖਾਦਾਂ ਵਾ ਤੇ ਕੀਟਨਾਸ਼ਕ ਨੇ ਜੋ ਉਹਨਾਂ ਦੀ ਵਰਤੋਂ ਘਟਾਉਣ ਦੀ ਲੋੜ ਹੈਗੀ ਹੈ, ਇਹ ਮਤਲਬ ਸੁਝਾਅ ਦਿੱਤਾ ਗਿਆ ਉਸ ਸਟੱਡੀ ਦੇ ਵਿੱਚ। ਪੰਜਾਬ ਦੇ ਵਿੱਚ ਕਈ ਪਾਸੇ ਵਿਰੋਧਾਭਾਸ ਵੀ ਹੈਗਾ, ਉਹਦਾ ਕਾਰਨ ਕੀ ਹੈ ਕਿ ਪੰਜਾਬ ਵਿੱਚ ਇੱਕ ਤਾਂ ਕਣਕ ਝੋਨਾ ਹੋ ਗਿਆ, ਫਸਲਾਂ ਜਿਹੜੀਆਂ ਨੇ ਉਹਦੀ ਜਿਹੜੀ ਰਿਕਾਰਡ ਤੋੜ ਪੈਦਾਵਾਰ ਹੋ ਰਹੀ ਹੈ, ਕੀਟਨਾਸ਼ਕਾਂ ਦੀ ਵਰਤੋਂ ਵੀ ਫਿਰ ਹੋ ਰਹੀ ਹੈ, ਇਹਦੇ ਕਰਕੇ ਰਸਾਇਣਾਂ ਦੀਆਂ ਖਾਦਾਂ ਵਾ ਉਹਦੀ ਵਰਤੋਂ ਘਟਾਈ ਜਾਂਦੀ ਹੈ ਤਾਂ ਪੈਦਾਵਾਰ ਘਟਦੀ ਹੈ। ਹੁਣ ਪੈਦਾਵਾਰ ਦਾ ਘਟਣਾ ਕਿਸਾਨਾਂ ਲਈ ਤੇ ਦੇਸ਼ ਲਈ ਨੁਕਸਾਨਦੇਹ ਆ, ਖਾਸ ਕਰਕੇ ਪਿਛਲੇ ਸਮੇਂ ਦੌਰਾਨ ਜਿਹੜਾ ਇਹ ਯੂਕਰੇਨ ਤੇ ਰੂਸ ਦਾ ਯੁੱਧ ਹੋਇਆ ਇਹਦੇ ਵਿੱਚ ਇੱਕਦਮ ਜਿਹੜੀ ਹੈਗੀ ਆ ਹੁਣ ਕੋਈ ਵੀ ਮੁਲਕ ਇਹ ਰਿਸਕ ਨਹੀਂ ਲਊਗਾ ਕਿ ਅਨਾਜ ਦਾ ਸੰਕਟ ਪੈਦਾ ਹੋਵੇ ਤੇ ਕਿਉਂਕਿ ਇਹਨੇ ਅਨਾਜ ਦੇ ਸੰਕਟ ਨੂੰ ਡੂੰਘਾ ਵੀ ਕੀਤਾ ਹੈਗਾ। ਕਈ ਦੇਸ਼ ਜਿਹੜੇ ਹੈਗਾ ਪੈਦਾਵਾਰ ਵਧਾਉਣ ਬਾਰੇ ਸੋਚ ਰਹੇ ਨੇ, ਘਟਾਉਣ ਬਾਰੇ ਨਹੀਂ ਸੋਚਣਗੇ ਉਹ ਜੀ। ਤੇ ਹੁਣ ਮੁਲਕ ਦੇ ਵਿੱਚ ਜਿਹੜਾ ਵਿਰੋਧਾਭਾਸ ਇਹ ਰਿਹਾ ਕਿ ਇੱਕ ਤਾਂ ਹਰੀ ਕ੍ਰਾਂਤੀ ਆਈ ਜਦੋਂ ਉਹਨੇ ਦੇਸ਼ ਨੂੰ ਦਰਾਮਦ ਕਰਨਾ ਪੈਦਾ ਪਹਿਲਾਂ ਇਦੋਂ ਪਹਿਲਾਂ ਬਾਹਰੋਂ ਮੰਗਾਉਣਾ ਪੈਂਦਾ ਸੀ ਪਰੋਂ ਸਮਾਨ ਆਪਾਂ ਨੂੰ ਜਿਵੇਂ ਅਮਰੀਕਾ ਤੋਂ ਮੰਗਾ ਲਿਆ ਜਾਂ ਹੋਰ ਮੁਲਕਾਂ ਤੋਂ ਮੰਗਾ ਲਿਆ। ਹਰੀ ਕ੍ਰਾਂਤੀ ਨੇ ਸਾਨੂੰ ਥੋੜਾ ਜਿਹਾ ਆਪਣਾ ਢਿੱਡ ਭਰਨ ਜੋਗਾ ਕੀਤਾ, ਦੂਜੇ ਮੁਲਕਾਂ ਨੂੰ ਵੀ ਸਪਲਾਈ ਕਰਨ ਜੋਗਾ ਕੀਤਾ, ਪਰ ਉਸ ਹਰੀ ਕ੍ਰਾਂਤੀ ਦਾ ਜਿਹੜਾ ਇਵਜ਼ ਹੈ ਉਹਦੇ ਵਿੱਚ ਅਸੀਂ ਆਪਣੀ ਸਿਹਤ, ਆਪਣੀ ਜ਼ਮੀਨਾਂ ਦਾ ਬੁਰਾ ਹੱਲ ਕਰਾ ਲਿਆ ਜੀ ਤੇ ਉਹਦੇ ਬਾਅਦ ਦੇ ਮਾੜੇ ਪ੍ਰਭਾਵ ਕਈ ਤਰ੍ਹਾਂ ਦੇ ਦਿਖ ਰਹੇ ਨੇ। ਉਹ ਸਿਰਫ ਇਹੀ ਨਹੀਂ ਬਲਕਿ ਕਲਚਰਲ ਤੌਰ ਤੇ ਹੋਰ ਵੀ ਜਿਹੜੀ ਸਾਰਾ ਕੁਛ ਆ ਉਹ ਇੱਕ ਲੰਮਾ ਵਿਸ਼ਾ, ਉਹਦੇ ਤੇ ਕਦੇ ਫੇਰ ਮੈਂ ਆਊਂਗਾ ਤੇ ਉਹ ਅਸੀਂ ਕਰਨਾ ਪੈ ਰਿਹਾ ਹੈਗਾ। ਹੁਣ ਮਸਲਾ ਕਿ ਹਰੀ ਕ੍ਰਾਂਤੀ ਨੇ ਜਿਹੜਾ ਅਨਾਜ ਦੀ ਪੈਦਾਵਾਰ ਵਿੱਚ ਭਾਰਤ ਦੇ ਵਿੱਚ ਜਿਹੜੀ ਰਸਾਇਣਿਕ ਖਾਦਾਂ ਉਹਦੀ ਦਰਾਮਦ ਕਰਨ ਵਾਲਾ ਦੇਸ਼ ਬਣ ਗਿਆ। ਸੋ ਪਹਿਲਾਂ ਦੇਸ਼ ਦੇ ਵਿੱਚ ਅਨਾਜ ਦਰਾਮਦ ਕਰਨਾ ਪੈਂਦਾ ਸੀਗਾ, ਹੁਣ ਖਾਦਾਂ ਜਿਹੜੀਆਂ ਦੋਹਾਂ ਸਥਿਤੀਆਂ ਦਾ ਫਾਇਦਾ ਜਿਹੜਾ ਵਿਕਸਿਤ ਦੇਸ਼ਾਂ ਨੂੰ ਜਿਹੜਾ ਹੀ ਹੁੰਦਾ ਹੈਗਾ। ਹੁਣ ਮਸਲਾ ਕੀ ਆ ਜਾਂਦਾ ਹੈ ਕਿ ਘੱਟੋ ਘੱਟ ਇਹ ਯਕੀਨ ਬਣਾਇਆ ਜਾਣਾ ਚਾਹੀਦਾ ਕਿ ਲੋਕਾਂ ਨੂੰ ਜਿਹੜਾ ਪਾਣੀ ਉਹ ਸ਼ੁੱਧ ਕਿਵੇਂ ਮਿਲੇ, ਰਸਾਇਣਿਕ ਖਾਦਾਂ ਦੀ ਜਿਹੜੀ ਵਰਤੋਂ ਆ ਉਹਦੇ ਵਿੱਚ ਕਮੀ ਕਿਵੇਂ ਆਵੇ, ਜੈਵਿਕ ਖਾਦ ਕਿਵੇਂ ਜੇ ਵਰਤੀ ਜਾਵੇ ਤਾਂ ਕਿਵੇਂ ਵਰਤੀ ਜਾਵੇ, ਕਿਉਂਕਿ ਜੇ ਇੱਕਦਮ ਤੁਸੀਂ ਜੈਵਿਕ ਖਾਦ ਵਰਤਦੇ ਹੋ ਉਹ ਵੀ ਤੁਹਾਡੀ ਧਰਤੀ ਲਈ ਕਿਤੇ ਨਾ ਕਿਤੇ ਖਤਰਨਾਕ ਹੋ ਜਾਂਦਾ, ਜਿਵੇਂ ਸ੍ਰੀ ਲੰਕਾ ਦਾ ਤਜਰਬਾ ਆਪਾਂ ਦੇਖਿਆ ਹੋਇਆ। ਤੇ ਇਸ ਤੋਂ ਜ਼ਿਆਦਾ ਜਿਹੜੀ ਜ਼ਰੂਰਤ ਹੈਗੀ ਕਿ ਸੂਬਾ ਸਰਕਾਰ ਹਰ ਜ਼ਿਲ੍ਹੇ ਦੇ ਵਿੱਚ ਪਾਣੀ ਦੀ ਗੁਣਵੱਤਾ ਦੀ ਪੜਤਾਲ ਕਰੇ, ਇਹਦੇ ਵਿੱਚ ਉਚਿਤ ਪ੍ਰਬੰਧ ਕਰੇ ਤੇ ਵੱਡੇ ਜਿਹੜੇ ਉੱਥੇ ਦੇ ਸਮੂਹਿਕ ਪੱਧਰ ਦੇ ਉੱਤੇ ਫਿਲਟਰ ਨੇ ਉਹ ਲਾਏ ਜਾਣ। ਪੰਜਾਬ ਦੀ ਜਿਹੜੀ ਹੁਣ ਵੱਡੀ ਵਸੋਂ ਹੈ ਉਹਦੇ ਵਿੱਚ ਪੀਣ ਲਈ ਜ਼ਮੀਨ ਪਾਣੀ ਜਿਹੜੀ ਹੈਗੀ ਦੀ ਬਹੁਤ ਵੱਡੀ ਲੋੜ ਪੈਂਦੀ ਹੈਗੀ ਆ, ਖਾਸ ਕਰਕੇ ਖੇਤੀ ਲਈ ਜਿਹੜੀ ਆਪਾਂ ਕੁਝ ਫਸਲਾਂ ਨੂੰ ਯੂਜ਼ ਕਰਦੇ ਹੈਗੇ ਹਾਂ। ਸੋ ਸਿੰਜਾਈ ਦੇ ਲਈ ਪਾਣੀ ਦੀ ਬਹੁਤ ਵੱਡਾ ਮਤਲਬ ਦੱਸਿਆ ਜਾ ਰਿਹਾ ਕਿ ਮੋਟੇ ਤੌਰ ਉੱਤੇ ਪਾਣੀ ਦੇ ਸੰਕਟ ਦਾ ਜਿਹੜਾ ਗੰਭੀਰ ਕਾਰਨ ਹੈ ਇਹ ਸਟੱਡੀ ਵੀ ਦੱਸ ਰਹੀ ਹੈ ਕਿ ਖੇਤੀ ਲਈ ਜਿਹੜੀ ਸਿੰਜਾਈ ਹੁੰਦੀ ਹੈ ਉਹ ਪਾਣੀ 74% ਹਿੱਸਾ ਜਿਹੜਾ ਜ਼ਮੀਨੀ ਪਾਣੀ ਰਾਹੀਂ ਹੁੰਦਾ। ਸੋ ਜ਼ਮੀਨ ਹੇਠੋਂ ਪਾਣੀ ਲਗਾਤਾਰ ਘੱਟ ਰਿਹਾ। 2020 ਵਿੱਚ ਪੰਜਾਬ 'ਚ 138 ਬਲਾਕਾਂ ਵਿੱਚੋਂ 100 ਬਲਾਕ ਨੇ ਜਿਹੜੇ ਉਹਨਾਂ ਵਿੱਚ ਜ਼ਮੀਨੀ ਪਾਣੀ ਦੀ ਸਥਿਤੀ ਬਹੁਤ ਸੰਵੇਦਨਸ਼ੀਲ ਹੈ। ਜ਼ਮੀਨ ਹੇਠੋਂ ਬਹੁਤ ਤੇਜ਼ੀ ਦੇ ਨਾਲ ਪਾਣੀ ਕੱਢਿਆ ਜਾ ਰਿਹਾ। 82% ਰਕਬੇ ਵਿੱਚ ਪਾਣੀ ਦਾ ਜਿਹੜਾ ਪੱਧਰ ਆ ਬਹੁਤ ਥੱਲੇ ਚਲਿਆ ਗਿਆ। ਪੰਜਾਬ ਵਿੱਚ ਪਾਣੀ ਦਾ ਜਿਹੜਾ ਸੰਕਟ ਇਸ ਕਰਕੇ ਮੈਨੂੰ ਲੱਗਦਾ ਕਿ ਬਹੁਤ ਪਰਤੀ ਆ, ਬਲਕਿ ਕੋਈ ਇੱਕ ਢੰਗ ਨਹੀਂ, ਕਈ ਸਾਰੇ ਕਾਰਨ ਨੇ ਇਹਦੇ। ਸੋ ਸੈਂਟਰ ਤੇ ਸੂਬਾ ਸਰਕਾਰ ਹੁਣ ਕੀ ਕਰ ਸਕਦੀਆਂ ਇਹਦੇ ਵਿੱਚ, ਵੱਡਾ ਮਸਲਾ ਕੀ ਹੈ ਕਿ ਅੱਛਾ ਇਸ ਤੋਂ ਬਿਨਾਂ ਫਿਰ ਆ ਜਾਂਦਾ ਸਾਡੀਆਂ ਸਰਕਾਰਾਂ ਨੇ ਪਿੱਛੇ ਜਿਹੇ ਜਿਵੇਂ ਖੇਤੀ ਨੂੰ ਆਪਣੇ ਏਜੰਡੇ ਤੋਂ ਕੱਢ ਕੇ ਜੀ ਜੀ ਇਹਨੂੰ ਕਾਰਪੋਰੇਟੀ ਖੇਤੀ ਜਦੋਂ ਬਣਾਉਣ ਲੱਗੀਆਂ ਨੇ, ਬਿਲਕੁਲ ਇਹਦੇ ਵਿੱਚ ਇੰਡਸਟਰੀ ਆਉਣ ਲੱਗੀ ਹੈ, ਇੰਡਸਟਰੀ ਨੇ ਆ ਕੇ ਸਾਡਾ ਵਾਤਾਵਰਨ ਵੀ ਖਰਾਬ ਕੀਤਾ ਜੀ,
ਫਿਰ ਜਦੋਂ ਇਹ ਮੁੱਦਾ ਚੁੱਕਿਆ ਜਾਂਦਾ ਸਰਕਾਰਾਂ ਫਿਰ ਵੱਡੇ ਵੱਡੇ ਸ਼ਾਹੂਕਾਰਾਂ ਤੇ ਨਾਡਾਂ ਨਾਲ ਖੜਦੀਆਂ। ਉਦਾਹਰਣ ਦੇ ਤੌਰ ਤੇ ਜ਼ੀਰਾ ਫੈਕਟਰੀ ਦੀ ਸਭ ਤੋਂ ਵੱਡੀ ਉਦਾਹਰਣ ਹੈ ਜੀ। ਬਿਲਕੁਲ, ਪਹਿਲਾਂ ਤਾਂ ਮੰਨਿਆ ਹੀ ਨਹੀਂ ਗਿਆ ਸੀਗਾ ਕਿ ਇਹਦਾ ਜਿਹੜਾ ਜ਼ੀਰਾ ਫੈਕਟਰੀ ਹੈ ਉਹ ਸਾਡੇ ਪਾਣੀ ਦੇ ਲਈ ਦੀ ਬਰਬਾਦੀ ਦਾ ਵੀ ਕਾਰਨ ਬਣਦੀ ਹੈ। ਬਾਅਦ ਵਿੱਚ ਜਦੋਂ ਪ੍ਰੋਟੈਸਟ ਹੋਏ, ਤਕੜੇ ਹੋਏ, ਫਿਰ ਕਹਿੰਦਾ ਠੀਕ ਹੈ ਜੀ ਕਾਰਵਾਈ ਹੋਊਗੀ, ਪਰ ਆਪਾਂ ਨੂੰ ਪਤਾ ਹੀ ਹੈ ਕਿ ਉਹ ਮਾਮਲਾ ਕਿੱਥੇ ਪਹੁੰਚਿਆ ਹੈਗਾ। ਸੋ ਇਹ ਕਾਰਨ ਨੇ ਵੱਡੇ, ਇਹ ਬਹੁਤ ਵੱਡਾ ਗੰਭੀਰ ਮਸਲਾ ਪੰਜਾਬ ਦੇ ਲਈ, ਇਹਦਾ ਜਿਹਦਾ ਕਿ ਹੱਲ ਜਿਹੜਾ ਹੋ ਜਾਣਾ ਹੋਣਾ ਚਾਹੀਦਾ, ਨਹੀਂ ਤਾਂ ਆਉਂਦੇ ਸਮੇਂ ਵਿੱਚ ਸਾਨੂੰ ਪਛਤਾਵਾ ਹੀ ਸਾਡੇ ਹੱਥ ਲੱਗੂਗਾ। ਬਿਲਕੁਲ ਜੀ, ਦੂਸਰੀ ਰੁੱਖ ਕਰਦੇ ਹਾਂ, ਇੱਕ ਤੋਂ ਬਾਅਦ ਇੱਕ ਜੰਗ ਜਿਹੜੀ ਹੈਗੀ ਆ ਉਹ ਭਵਿੱਖ ਨੂੰ ਕਿੱਧਰ ਨੂੰ ਲੈ ਕੇ ਜਾ ਰਹੀ ਹੈ, ਇਸ ਵਰਲਡ ਨੂੰ, ਦੁਨੀਆ ਨੂੰ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਵਕਤ ਦੇ ਗਰਭ 'ਚ ਆ। ਯੂਕਰੇਨ ਰਸ਼ੀਆ ਤੋਂ ਬਾਅਦ ਹੁਣ ਦੇ ਜਿਹੜੇ ਹਾਲਾਤ ਨੇ ਜੀ ਇਜ਼ਰਾਈਲ ਦੇ, ਤਾਂ ਇਜ਼ਰਾਈਲ ਪੈਲੇਸਟਾਈਨ ਕਾਫੀ ਪੁਰਾਣਾ ਇਹਨਾਂ ਦਾ ਵਿਵਾਦ ਚੱਲਦਾ ਆ ਰਿਹਾ ਆਪਾਂ ਸਾਰਿਆਂ ਨੂੰ ਪਤਾ। ਅਤੇ ਪਰ ਇੱਕ ਚੀਜ਼ ਮੈਂ ਵੱਖਰੇ ਤੌਰ 'ਤੇ ਤੁਹਾਡੇ ਤੋਂ ਸਵਾਲ ਦੇ ਰੂਪ ਵਿੱਚ ਪੁੱਛਣਾ ਚਾਹੁੰਦਾ ਜੀ, ਪੰਜਾਬ ਦੇ ਛੱਡੋ, ਇੰਡੀਆ ਦੇ ਪੱਤਰਕਾਰ ਜੇਕਰ ਆਪਾਂ ਕਹਿ ਲਈਏ, ਜਿਹੜੇ ਨਾਮੀ ਘਰਾਣਿਆਂ ਦੇ ਟੀ ਵੀ ਚੱਲਦੇ ਆ, ਇੰਡੀਆ ਟੂਡੇ ਆ, ਪਹਿਲੀ ਪੋਸਟ ਆ, ਐਨ ਡੀ ਟੀ ਵੀ ਆ, ਨਿਊਜ਼ ਨੇਸ਼ਨ ਆ, ਨਿਊਜ਼ 18 ਆ, ਰਿਪਬਲਿਕ ਟੀ ਵੀ ਆ, ਟਾਈਮਜ਼ ਨਾਓ ਆ, ਜੀ ਨਿਊਜ਼ ਆ, ਇਹਨਾਂ ਦੇ ਪੱਤਰਕਾਰ ਵੀ ਜਿਹੜੇ ਹੈਗੇ ਆ ਭਾਰਤ ਤੋਂ ਇਜ਼ਰਾਈਲ ਯੁੱਧ ਨੂੰ ਕਵਰ ਕਰਨ ਗਏ ਆ, ਪਰ ਮਣੀਪੁਰ ਤੱਕ ਨਹੀਂ ਪਹੁੰਚੇ, ਪਹਿਲਵਾਨਾਂ ਤੱਕ ਨਹੀਂ ਪਹੁੰਚੇ, ਬਿਲਕੁਲ ਸਬਾਨੋ ਤੱਕ ਨਹੀਂ ਪਹੁੰਚੇ, ਹੋਰ ਬੜੇ ਭਾਰਤ ਦੇ ਵਿੱਚ ਇੱਦਾਂ ਦੇ ਮਸਲੇ ਮਿਸਾਈਲ ਸੀ ਜਿਹੜੇ ਚੁੱਕਣੇ ਚਾਹੀਦੇ ਸੀ ਇਸੇ ਗਰਮਜੋਸ਼ੀ ਦੇ ਨਾਲ। ਇਜ਼ਰਾਈਲ ਦਾ ਆਪਣਾ ਮਸਲਾ ਕੀ ਹੈ ਅਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੀ ਗੈਰਹਾਜ਼ਰੀ ਵਿੱਚ ਇਜ਼ਰਾਈਲ ਅਤੇ ਪੈਲੇਸਟਾਈਨ ਦੇ ਮਾਮਲੇ ਬਾਰੇ ਮੈਂ ਤੇ ਦਾਨੇ ਅਲੀ ਸਾਹਿਬ ਨੇ ਪ੍ਰੋਗਰਾਮ ਕੀਤਾ ਸੀਗਾ ਜੀ ਜੀ, ਤੇ ਮੈਂ ਤੁਹਾਨੂੰ ਵੀ ਤੇ ਆਪਣੇ ਸਰੋਤਿਆਂ ਨੂੰ ਜਿਨ੍ਹਾਂ ਨੇ ਇਹ ਨਹੀਂ ਦੇਖਿਆ ਪ੍ਰੋਗਰਾਮ ਗੁਜ਼ਾਰਿਸ਼ ਕਰਾਂਗਾ, ਉਹ ਇੱਕ ਵਾਰ ਜਰਾ ਕਲਿੱਪ ਕੱਢ ਕੇ ਸੋਮਵਾਰ ਵਾਲਾ ਦੇਖ ਲੈਣ ਜੀ, ਕਿਉਂਕਿ ਉਹਦੇ ਨਾਲ ਇੱਕ ਮੋਟਾ ਜਿਹਾ ਪਤਾ ਲੱਗ ਜੂ ਵੀ ਕਹਾਣੀ ਕੀ ਹੈ। ਤੇ ਜਿਹੜਾ ਤੁਹਾਡਾ ਸਵਾਲ ਬਹੁਤ ਵੈਲਿਡ ਹੈ ਡਾਕਟਰ ਸਾਹਿਬ ਜੀ, ਇਹਦਾ ਜਵਾਬ ਇੱਕ ਹੋਰ ਹੈ। ਇਹ ਕਸ਼ਮੀਰ ਨਹੀਂ ਜਾਂਦੇ ਜੀ, ਜੇ ਜਾਂਦੇ ਨੇ ਤਾਂ ਇੱਕ ਤਰਫਾ ਜਾਂਦੇ ਨੇ, ਮਨੀਪੁਰ ਨਹੀਂ ਪਹੁੰਚ ਸਕਦੇ, ਪਹੁੰਚਦੇ ਹੋਰ ਥਾਵਾਂ ਤੇ ਨਹੀਂ ਪਹੁੰਚਦੇ, ਪਰ ਇਜ਼ਰਾਈਲ ਪਹੁੰਚਦੇ ਨੇ ਜੀ। ਪਰ ਇਜ਼ਰਾਈਲ ਪਹੁੰਚ ਕੇ ਕਰਦੇ ਕੀ ਨੇ, ਸਵਾਲ ਇਹ ਹੈਗਾ। ਉਹ ਤਾਂ ਨਹੀਂ ਜਾਂਦੇ ਚਲੋ ਪਸੰਦ ਆ ਗਈ ਵੀ ਮੋਦੀ ਸਰਕਾਰ ਦਾ ਡਰ ਹੈ, ਦਬਾਅ ਆ, ਬਿਲਕੁਲ ਜੀ ਬਿਲਕੁਲ। ਇਜ਼ਰਾਈਲ ਪਹੁੰਚ ਕੇ ਵੀ ਕੋਈ ਮੱਲ ਨਹੀਂ ਮਾਰਦੇ ਇਹ ਜੀ, ਇਜ਼ਰਾਈਲ ਪਹੁੰਚ ਕੇ ਵੀ ਇਹ ਉਹੀ ਕੰਮ ਕਰਦੇ ਜਿਹੜੇ ਇਹਨਾਂ ਨੇ ਭਾਰਤ ਚ ਕਰ ਰਹੇ ਨੇ। ਫੋਰ ਐਗਜ਼ਾਮਪਲ, ਮੈਂ ਮੋਟੇ ਤੌਰ ਤੇ 3-4 ਦਿਨ ਦਾ ਦੇਖ ਰਿਹਾ ਵੀ ਜਦੋਂ ਦੀ ਇਹ ਮਾਮਲਾ ਬਿਲਕੁਲ ਬਿਲਕੁਲ ਇੱਕ ਤਰਫਾ ਜਾਣਕਾਰੀ ਦੇ ਰਹੇ ਆ ਇਹਨਾਂ ਲਈ ਆਇਆ ਵੀ ਜਿਵੇਂ ਇਜ਼ਰਾਈਲ ਸਭ ਤੋਂ ਵੱਡਾ ਪੀੜਤ ਹੈ ਜੀ, ਪੈਲੇਸਟਾਈਨ ਕੋਈ ਬਹੁਤ ਵੱਡਾ ਖਤਰਨਾਕ ਮੁਲਕ ਹੈਗਾ ਵਾ ਜਿਹਨੇ ਪਤਾ ਨੀ ਕੀ ਕਰ ਦਿੱਤਾ ਦੁਨੀਆ ਦੇ ਵਿੱਚ, ਪਰ ਇਜ਼ਰਾਈਲ ਕੀ ਕਰਦਾ ਰਿਹਾ? ਅੱਜ ਕੱਲ ਜਿਹੜਾ ਨੇਤਨਯਾਹੂ ਕੀ ਕਹਿ ਰਿਹਾ ਹੈਗਾ ਵਾ, ਜਿਹੜਾ ਨੇਤਨਯਾਹੂ ਦੀ ਜਿਹੜੀ ਬੋਲੀ ਹੈ ਉਹ ਬਿਲਕੁਲ ਵੀ ਪੀੜਤਾਂ ਵਾਲੀ ਨਹੀਂ ਹੈਗੀ, ਉਹ ਇੱਕ ਧੌਂਸ ਵਾਲੀ ਹੈਗੀ ਆ ਕਿ ਅਮਰੀਕੀ ਸਾਮਰਾਜ ਦੀ ਉਹਨੂੰ ਸਪੋਰਟ ਮਿਲਦੀ ਰਹੀ ਆ। ਹਾਂ, ਉਹਨਾਂ ਦੇ ਵਿਦੇਸ਼ ਮੰਤਰੀ ਬਿਲਕੁਲ ਪਹੁੰਚ ਗਏ, ਅਮਰੀਕਾ ਦੇ ਵਿਦੇਸ਼ ਮੰਤਰੀ ਉੱਥੇ ਆਪਦੇ ਲਾਮ ਲਸ਼ਕਰ ਨਾਲ, ਇਹ ਜਾ ਕੇ ਉਹੀ ਕੰਮ ਹੀ ਕਰਦੇ ਰਹੇ ਨੇ ਜਿਹੜੇ ਚੈਨਲ ਨੇ ਭਾਰਤ ਦੇ ਮੀਡੀਆ ਦਾ ਜੀ, ਲੋਕਾਂ ਨੂੰ ਅਸਲੀ ਜਾਣਕਾਰੀ ਨਾ ਦੇਣੀ ਜੀ। ਤੇ ਇਹ ਤਾਂ ਕਹਿੰਦਾ ਹਮਾਸ ਨੇ ਐਂ ਕਰਤਾ ਐਂ ਕਰਤਾ, ਬਿਲਕੁਲ ਹਮਾਸ ਨੇ ਕੀਤਾ ਗਲਤ ਕੀਤਾ, ਕਿਉਂਕਿ ਉਹ ਇੱਕ ਗਲਤ ਜਥੇਬੰਦੀ ਹੈ ਜੀ। ਪਰ ਜੋ ਇਜ਼ਰਾਈਲ ਹੁਣ ਕਰ ਰਿਹਾ, ਜੋ ਨੇਤਨਯਾਹੂ ਧਮਕੀਆਂ ਦੇ ਰਿਹਾ ਜੀ, ਇਹਦੀ ਆਲੋਚਨਾ ਕੌਣ ਕਰੂਗਾ? ਤੇ ਦੂਜੀ ਗੱਲ ਹੈ ਕਿ ਹਮਾਸ ਦੇ ਦੇ ਨਾਲ ਹੀ ਤੁਸੀਂ ਪੂਰੇ ਇਜ਼ਰਾਈਲ ਦੀ ਪੋਲਿਟਿਕਸ ਨੂੰ ਨਹੀਂ ਨਿਰਧਾਰਿਤ ਕਰ ਸਕਦੇ। ਇੱਥੇ ਫਿਦੇਲ ਕਾਸਟਰੋ ਵਰਗਾ ਵੀ ਲੀਡਰ ਹੋਇਆ ਹੈਗਾ, ਬਿਲਕੁਲ, ਜਿਹਨੇ ਇੱਕ ਸ਼ਾਨਾ ਮੱਤੀ ਕਾਰਗੁਜ਼ਾਰੀ ਰਹੀ ਹੈ ਜਿਹਦੀ, ਜਿਹੜਾ ਕਿ ਅੱਖਾਂ ਚੱਖਾਂ ਪਾ ਕੇ ਗੱਲ ਕਰਦਾ ਰਿਹਾ ਇਜ਼ਰਾਈਲ ਨਾਲ ਵੀ ਤੇ ਅਮਰੀਕਾ ਦੇ ਸਾਮਰਾਜ ਦੇ ਨਾਲ ਵੀ। ਮਤਲਬ ਜਦੋਂ ਵਰਲਡ ਦੇ ਸਾਮਰਾਜ ਵਿਰੋਧੀ ਮੁਲਕਾਂ ਸਾਮਰਾਜ ਵਿਰੋਧੀ ਜਿਹੜੇ ਲੀਡਰਾਂ ਦੀ ਗੱਲ ਹੁੰਦੀ ਹੈ ਉਹਦੇ ਵਿੱਚੋਂ ਜਿਹੜਾ ਹੈਗਾ ਯਾਸਰ ਅਰਾਫਾਤ ਹੈ ਉਹਨੂੰ ਬੜੇ ਰਿਸਪੈਕਟ ਨਾਲ ਦੇਖਿਆ ਜਾਂਦਾ ਹੈਗਾ, ਬਿਲਕੁਲ। ਸੋ ਇਸ ਕਰਕੇ ਉਹ ਸਾਰਾ ਜਿਹੜਾ ਇੱਕ ਕੰਟਰਾਡਿਕਸ਼ਨ ਹੈ ਵੀ ਉਹ ਇਜ਼ਰਾਈਲ ਕਿਵੇਂ ਬਣਿਆ, ਸਾਰਾ ਕੁਛ ਕਿਵੇਂ ਹੋਇਆ, ਜਿਹਦੇ ਬਾਰੇ ਮੈਂ ਪਹਿਲਾਂ ਵਾਲੇ ਪ੍ਰੋਗਰਾਮ ਚ ਗੱਲ ਕਰ ਚੁੱਕਾ, ਇੰਡੀਆ ਦਾ ਮੀਡੀਆ ਨਹੀਂ ਦੱਸ ਰਿਹਾ ਹੈਗਾ ਉਹ ਗੱਲ, ਤੇ ਹੁਣ ਵਾਲੇ ਕੀ ਹੋ ਗਿਆ, ਆਹ ਹੋ ਗਿਆ, ਹਲਾ ਹਲਾ ਹੋ ਗਈ, ਇਹੀ ਚੀਜ਼ਾਂ ਨੂੰ ਮਤਲਬ ਉਹ ਦਿਖਾ ਕੇ ਲੋਕਾਂ ਨੂੰ ਜਿਹੜਾ ਭਰਮਾ ਰਿਹਾ। ਇਸ ਕਰਕੇ ਜੇ ਉਹ ਮਨੀਪੁਰ ਨਹੀਂ ਗਿਆ, ਇਜ਼ਰਾਈਲ ਗਿਆ ਵਾ, ਤੇ ਇਜ਼ਰਾਈਲ ਜਾ ਕੇ ਕੋਈ ਰੰਗ ਨਹੀਂ ਲਾ ਰਿਹਾ ਹੈਗਾ, ਇਜ਼ਰਾਈਲ ਜਾ ਕੇ ਉਹੀ ਕੰਮ ਕਰ ਰਿਹਾ ਜਿਹੜਾ ਬੀਜੇਪੀ ਸਰਕਾਰ ਦੀ ਦੇਖ ਰੇਖ ਹੇਠ ਇੰਡੀਆ ਵਿੱਚ ਕਰਦਾ ਹੈਗਾ ਉਹ। ਬਿਲਕੁਲ, ਉੱਥੇ ਵੀ ਬਹੁਤੀਆਂ ਫੇਕ ਨਿਊਜ਼ ਸਾਹਮਣੇ ਆ ਰਹੀਆਂ, ਰਵੀਸ਼ ਕੁਮਾਰ ਜੀ ਨੂੰ ਸੁਣਦੇ ਹਾਂ, ਦੇਖਦੇ ਹਾਂ ਜਦੋਂ ਤਾਂ
ਪਤਾ ਲੱਗਦਾ ਕਿ ਖੋਜੀ ਪੱਤਰਕਾਰਤਾ ਹੁੰਦੀ ਕੀ ਹੈ ਅਤੇ ਪਤਾ ਲੱਗਦਾ ਖਬਰ ਕਿਵੇਂ ਨਸ਼ਰ ਕਰਦੇ ਆ। ਫੇਕ ਨਿਊਜ਼ ਜਿਹੜੀ ਹੈਗੀ ਆ ਉਹ ਬੜੇ ਚੈਨਲਾਂ ਤੋਂ ਜਿਹੜੇ ਵਿਦੇਸ਼ੀ ਮੀਡੀਆ ਉਹ ਵੀ ਆਪਣੇ ਤਰੀਕੇ ਨਾਲ ਦੱਸ ਰਿਹਾ, ਪਰ ਇਹਦਾ ਕੀ ਲੱਗਦਾ ਭਾਰਤ ਨੇ ਜੋ ਇਹ ਜੋ ਡਿਪਲੋਮੈਟਿਕ ਵੇ ਵਿਦੇਸ਼ ਨੀਤੀ ਦਾ ਬਦਲਾਵ ਆ ਜਿਹੜਾ ਉਹਦਾ ਭਾਰਤ ਦੇ ਆਰਥਿਕ ਪੱਖ ਤੋਂ ਕਿਹੋ ਜਿਹੇ ਨੁਕਸਾਨ ਨੂੰ ਜਾਂ ਫਾਇਦੇ ਨੂੰ ਦੇਖਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜਾ ਇਹ ਯੁੱਧ ਆ? ਦੇਖੋ ਭਾਰਤ ਨਾ ਇਹਨਾਂ ਦਿਨਾਂ ਵਿੱਚ ਆਪਣੀ ਅੰਡਰਸਟੈਂਡਿੰਗ ਅਮਰੀਕਾ ਨਾਲ ਬਣਾ ਚੁੱਕਾ ਹੈਗਾ ਜੀ, ਉਹਦੇ ਅਕੋਰਡਿੰਗ ਹੀ ਉਹ ਆਪਣੇ ਫੈਸਲੇ ਲਾਏਗਾ ਇਹਦੇ ਵਿੱਚ, ਕਿਉਂਕਿ ਇੰਡੀਆ ਦੀ ਜਿਹੜੀ ਪੁਰਾਣੀ ਨੀਤੀ ਰਹੀ ਆ ਫਲਸਤੀਨ ਦੇ ਹੱਕ 'ਚ ਰਹੀ ਆ ਜੀ, ਪਰ ਜਿਹੜੀ ਬੀਜੇਪੀ ਤੇ ਆਰ ਐਸ ਐਸ ਦੀ ਨੀਤੀ ਆ ਉਹ ਇਜ਼ਰਾਈਲ ਦੇ ਹੱਕ 'ਚ ਰਹੀ ਆ। ਇਹ ਹੁਣ ਦੀ ਗੱਲ ਨਹੀਂ, ਇਹ ਜਦੋਂ 1947 ਦੇ ਵਿੱਚ ਸੰਕਟ ਦੀ ਮੁੱਢ ਵੱਜਿਆ ਸੀਗਾ ਜੀ, ਉਦੋਂ ਦੇ ਆਰ ਐਸ ਐਸ ਦੇ ਪੇਪਰ ਚੱਕ ਕੇ ਦੇਖ ਲਓ, ਹਾਲੇ ਵੀ ਅਰਕਾਈਵ 'ਚ ਪਏ ਹੋਣਗੇ ਜੀ, ਨਹੀਂ ਤਾਂ ਕਿਸੇ ਲਾਇਬ੍ਰੇਰੀ 'ਚੋਂ ਮਿਲ ਜਾਣਗੇ ਜੀ। ਉਹਦੇ ਵਿੱਚ ਵੀ ਇਹਨਾਂ ਨੇ ਇਹ ਕਿਹਾ ਸੀਗਾ ਕਿ ਸਾਡਾ ਜਿਹੜਾ ਮੁੱਖ ਮਿੱਤਰ ਹੋਊਗਾ, ਸਾਡੀ ਜਿਹੜੀ ਅੰਡਰਸਟੈਂਡਿੰਗ ਆ ਉਹ ਇਜ਼ਰਾਈਲ ਦੇ ਨਾਲ ਹੀ ਖੜੀ ਹੈਗੀ ਆ ਜੀ, ਫਲਸਤੀਨ ਦੇ ਉਲਟ ਹੈਗੀ ਆ। ਮੇਨ ਕਾਰਨ ਉਹ ਮੰਨ ਕੇ ਚੱਲਦੇ ਨੇ ਵੀ ਉਹ ਮੁਸਲਿਮ ਦੇਸ਼ ਹੈ, ਇਸ ਕਰਕੇ ਅਸੀਂ ਉਹਦੇ ਉਲਟ ਖੜੇ ਹੈਗੇ ਜੀ। ਤੇ ਇਸ ਕਰਕੇ ਜਿੱਦਾਂ ਹੀ ਬੀਜੇਪੀ ਸਰਕਾਰ ਸੱਤਾ ਦੇ ਵਿੱਚ ਆਈ ਆ, ਵੱਡੇ ਪੱਧਰ ਤੇ ਆਈ ਆ, ਉਹਨਾਂ ਦੀ ਜਿਹੜੀ ਪੂਰੀ ਭੂਮਿਕਾ ਇਜ਼ਰਾਈਲ ਪੱਖੀ ਹੀ ਹੈਗੀ ਆ। ਭਾਵੇਂ ਕਿ ਕਹਿਣ ਨੂੰ ਤਾਂ ਸ਼ੁਰੂਆਤੀ ਦਿਨਾਂ ਵਿੱਚ ਦੌਰਾ ਵੀ ਕਰਤਾ ਸੀ ਮੋਦੀ ਨੇ ਫਲਸਤੀਨ ਦਾ, ਪਰ ਉਹ ਸਿਰਫ ਇੱਕ ਦਿਖਾਉਣ ਲਈ ਸੀ, ਕਿ ਉਹ ਤਾਂ ਦੌਰਾ ਤੋਂ ਪਾਕਿਸਤਾਨ ਦੇ ਮਤਲਬ ਵਜ਼ੀਰ ਆਲਾ ਨੂੰ ਵੀ ਬੁਲਾਇਆ ਸੀ ਆਪਣੀ ਸਹੁੰ ਚੁੱਕ ਸਮਾਗਮ ਦੇ ਵਿੱਚ, ਪਰ ਉਦੋਂ ਬਾਅਦ ਜਿਹੜੀਆਂ ਉਹਨਾਂ ਦੀਆਂ ਆਪਣੀਆਂ ਜ਼ਮੀਨੀ ਪੱਧਰ ਤੇ ਜਿਹੜਾ ਉਹਨਾਂ ਨੇ ਇੰਪਲੀਮੈਂਟ ਕੀਤਾ ਹੈਗਾ ਉਹਦੇ ਵਿੱਚ ਉਹ ਲਗਭਗ ਜਿਹੜਾ ਹੈਗਾ ਆਪਣੀ ਉਹੀ ਨੀਤੀ ਹੈ ਜਿਹੜੀ ਸੰਘ ਦੀ ਪੁਰਾਣੀ ਨੀਤੀ ਆ ਇਜ਼ਰਾਈਲ ਦੇ ਪੱਖ ਵਾਲੀ, ਉਹਨਾਂ ਦੇ ਉੱਤੇ ਹੀ ਉਹ ਚੱਲ ਰਹੇ ਨੇ। ਉਹਦੇ ਉਸ ਉੱਤੇ ਚੱਲਣ ਲਈ ਭਾਰਤ ਦੀ ਜਿਹੜੀ ਪੁਰਾਣੀ ਵਿਦੇਸ਼ ਨੀਤੀ ਨੂੰ ਤਿਲਾਂਜਲੀ ਦੇ ਦਿੱਤੀ ਗਈ ਹੈ ਜੀ। ਜੀ ਆਵਾਜ਼ ਆ ਰਹੀ ਹੈ ਮੇਰੀ? ਜੀ ਬਿਲਕੁਲ ਬਿਲਕੁਲ ਜੀ ਬਰਾਬਰ ਆ ਰਹੀ ਹੈ। ਸਾਡੇ ਨਾਲ ਸਰੋਤੇ ਫੋਨ ਲਾਈਨ ਜ਼ਰੀਏ ਜੁੜੇ ਨੇ ਜੀ, ਦੇਖਦੇ ਹਾਂ ਕੌਣ ਹੈ। ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਪ੍ਰੋਗਰਾਮ ਸਾਹਿਬ। ਬਰਾਬਰ ਸਾਹਿਬ ਤੁਹਾਨੂੰ ਵੀ ਤੇ ਸਿੰਦਰ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਜੀ, ਤੁਸੀਂ ਬਰਾੜ ਸਾਹਿਬ ਪਾਣੀ ਵਾਲੇ ਮੁੱਦੇ ਤੇ ਗੱਲ ਸੁਰਿੰਦਰ ਦੇ ਨਾਲ ਕਰ ਰਹੇ ਹਾਂ ਸਾਂਝੀ ਜੀ ਜੀ, ਬੜੀ ਚੰਗੀ ਗੱਲ, ਆਵਾਜ਼ ਸਹੀ ਆ ਰਹੀ ਹੈ ਨਾ? ਬਿਲਕੁਲ ਜੀ ਬਿਲਕੁਲ। ਅੱਛਾ, ਪਾਣੀ ਵਾਲੇ ਮੁੱਦੇ ਤੇ ਜਿਹੜੀ ਗੱਲ ਕਰਦੇ, ਦੇਖੋ ਪਹਿਲੀਆਂ ਸਰਕਾਰਾਂ ਨਹੀਂ ਆਈਆਂ ਜੀ, ਲੇਕਿਨ ਜਿਸ ਢੰਗ ਨਾਲ ਜਿਸ ਸਥਿਰਤਾ ਨਾਲ ਪਾਣੀ ਦੀ, ਮੈਂ ਪਾਣੀ ਬਚਾਉਣ ਦੀ ਗੱਲ ਕਰਦਾ ਕਿ ਜਿਹੜਾ ਪਾਣੀ ਸਾਡਾ ਵੱਖਰੇ ਵੱਖਰੇ ਸਮੇਂ ਤੇ ਜਿਹੜੇ ਰਿਜ਼ਲਟ ਆਉਂਦੇ ਪਏ ਨੇ, ਜੋ ਵੀ ਕੰਪਨੀਆਂ ਕਰਦੀਆਂ ਪਈਆਂ ਨੇ ਸਰਵੇ ਜੀ, ਕੋਈ ਕਹਿੰਦਾ ਵੀ 10 ਸਾਲ ਤੱਕ ਪਾਣੀ ਮੁੱਕ ਜਾਣਾ, ਕੋਈ ਕਹਿੰਦਾ 17 ਸਾਲ ਤੱਕ ਮੁੱਕ ਜਾਣਾ, ਕੋਈ ਕਹਿੰਦਾ ਮਤਲਬ ਜਿੰਨੀ ਜਿੰਨੀ ਕਿਸੇ ਦੀ ਪਹੁੰਚ ਹੈ। ਬਿਲਕੁਲ, ਮਤਲਬ ਇਹ ਸਾਨੂੰ ਪੰਜਾਬ ਵਾਸੀਆਂ ਨੂੰ ਦਿਸਦਾ ਪਿਆ ਹੈ ਜੀ, ਇਹ ਪਾਣੀ 10 ਸਾਲਾਂ ਨੂੰ ਮੁੱਕ ਜਾਵੇ, 15 ਨੂੰ ਮੁੱਕ ਜਾਵੇ ਤੇ 20 ਨੂੰ ਮੁੱਕ ਜਾਵੇ, ਕਦੋਂ ਮੁੱਕ ਜਾਵੇ, ਕਿਉਂਕਿ ਕਈ ਥਾਵਾਂ ਤੇ ਪਾਣੀ ਬਿਲਕੁਲ ਮੁੱਕ ਚੁੱਕਾ ਹੈ। ਬਿਲਕੁਲ ਜੀ, ਕੁਝ ਜਗ੍ਹਾ ਤੇ ਬਿਲਕੁਲ, ਇਹ ਮਤਲਬ ਸੰਕੇਤ ਬਿਲਕੁਲ ਮਿਲਦੇ ਪਏ ਨੇ, ਪਰ ਇਹਦੇ ਉੱਤੇ ਪਹਿਲੀਆਂ ਸਰਕਾਰਾਂ ਕਿਉਂ ਤੇ ਜੇ ਨਹੀਂ ਉਹਨਾਂ ਕੀਤਾ ਮਾੜਾ ਚੰਗਾ ਕੀਤਾ ਉਹ ਗਏ, ਅੱਜ ਦੀ ਸਰਕਾਰ ਜਦੋਂ ਦੀ ਬਣੀ ਕਿਸੇ ਸਟੇਜ ਤੇ ਕਿਸੇ ਬੁਲਾਰੇ ਨੂੰ ਜਾਂ ਮੁੱਖ ਮੰਤਰੀ ਨੂੰ ਇਸ ਪਾਣੀ ਦੇ ਉੱਤੇ ਕੋਈ ਮਤਲਬ ਦਰਦ ਭਰੀ ਗੱਲ ਕਰਦਿਆਂ ਦੇਖਿਆ ਹੋਵੇ ਵੀ ਯਾਰ ਸਾਡੇ ਪੰਜਾਬ ਦਾ ਪਾਣੀ ਮੁੱਕ ਚੱਲਿਆ, ਅਸੀਂ ਇਹਦੇ ਉੱਤੇ ਆਹ ਕਰ ਰਹੇ ਹਾਂ ਜਾਂ ਇੱਦਾਂ ਕਰਾਂਗੇ, ਬਿਲਕੁਲ ਕੋਈ ਵਿਚਾਰ ਨਹੀਂ ਕਰਦੇ ਇਹਦੇ ਵਿੱਚ, ਕੋਈ ਨਹੀਂ ਬੋਲਦਾ, ਬਸ ਦੋ ਮੁੱਦੇ, ਨਾ ਉਹਨਾਂ ਨੂੰ ਨਿਬੇੜਨਾ ਤੇ ਨਾ ਉਹ ਕਿਸੇ ਬੰਨੇ ਨਿਬੜਨੇ ਨੇ, ਇੱਕ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਮੀਆਂ ਵਾਲਾ, ਇੱਕ ਆ ਨਸ਼ਿਆਂ ਦਾ ਮੁੱਦਾ, ਇਹੋ ਹੀ ਦੋਵੇਂ ਵਾਰ ਵਾਰ ਜਿਹੜੀ ਵੀ ਸਰਕਾਰ ਬਣਦੀ ਹੈ ਇਹਨਾਂ ਨੂੰ ਅੱਗੇ ਆ ਕੇ ਅਸੀਂ ਵੀ ਨਿੱਜ ਕਰ ਦਿਆਂਗੇ, ਦੋਨਾਂ ਤੇ ਕਰ ਦਿਆਂਗੇ, ਅਸੀਂ ਤੋਂ ਹਰਤਿਆ ਕਰ ਦਿਆਂਗੇ ਲੋਕਾਂ ਕਰਕੇ ਵੋਟਾਂ ਲੈ ਕੇ, ਜੀ ਆਵਾਜ਼ ਕਿਸੇ ਕਾਰਨ ਕਰਕੇ ਜਿਹੜੀ ਹੈਗੀ ਆ ਬਿਜਲੀ ਪ੍ਰੋਪਰ ਨਹੀਂ ਸੁਣੀ, ਪਰ ਬਾਈ ਜੀ ਹੁਣਾਂ ਨੇ ਇਹੀ ਕਿਹਾ ਕਿ ਜੋ ਪਾਣੀਆਂ ਦਾ ਸੰਜੀਦਾ ਮੁੱਦਾ ਉਹ ਸਰਕਾਰਾਂ ਜਿਹੜੀਆਂ ਹੈਗੀਆਂ ਸਮੇਂ ਸਮੇਂ 'ਤੇ ਚੱਕਣਾ ਚਾਹੀਦਾ, ਚੱਕ ਨਹੀਂ ਰਹੀਆਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ ਸ਼ਿਵਿੰਦਰ ਜੀ? ਮੇਰੇ ਮੇਰੇ ਤੋਂ ਪੁੱਛਿਆ ਨਾ ਤੁਸੀਂ ਜੀ ਜੀ ਜੀ, ਮੈਂ ਇਹਦੇ ਜਵਾਬ ਨਾ ਦੇ ਦਿੱਤਾ ਸੀਗਾ ਕਿ ਪੰਜਾਬ ਸਰਕਾਰ ਦੇ ਲਈ ਸਭ ਤੋਂ ਵੱਡਾ ਚੁਣੌਤੀ ਆਈ ਸੀ ਜ਼ੀਰਾ ਫੈਕਟਰੀ ਵਾਲਾ ਮੁੱਦਾ ਜੀ। ਜ਼ੀਰਾ ਫੈਕਟਰੀ ਵਾਲੇ ਮੁੱਦੇ ਦੇ ਵਿੱਚ
ਪੰਜਾਬ ਸਰਕਾਰ ਜਿਹੜੀ ਮਾਲਕਾਂ ਨਾਲ ਖੜੀ ਹੋਈ ਸਾਨੂੰ ਦਿਖਾਈ ਦਿੱਤੀ ਹੈ। ਇੱਥੋਂ ਇਹ ਪਤਾ ਲੱਗਦਾ ਵੀ ਇਹ ਸਰਕਾਰ ਵੀ ਕਿੰਨੀ ਗੰਭੀਰ ਹੈਗੀ ਇਸ ਮਾਮਲੇ ਤੇ। ਜੀ ਆਪਣਾ ਸਵਾਲ ਵੀ ਅਗਲਾ ਇਹੀ ਹੈ, ਪਾਣੀਆਂ ਦੇ ਮੁੱਦੇ ਤੇ ਜਿਹੜੀ ਸਿਆਸਤ ਹੋ ਰਹੀ ਹੈ, ਫਿਰ ਕਿਤੇ ਨਾ ਕਿਤੇ ਇਹ ਜਿਹੜੀ ਵੀ ਸਰਕਾਰ ਆਉਂਦੀ ਹੈ ਆਪਦੇ ਹਿਸਾਬ ਨਾਲ ਇਸ ਮੁੱਦੇ ਨੂੰ ਚੱਕ ਲੈਂਦੀ ਹੈ। ਪਰ ਜੋ ਮੁੱਦਾ ਤੁਸੀਂ ਛੋਇਆ ਕਿ ਜ਼ਹਿਰੀਲਾ ਹੁੰਦਾ ਪਾਣੀ ਆ, ਜਾਂ ਜੋ ਬਾਈ ਸੱਤ ਸਮੁੰਦਰ ਪਾਰ ਤੋਂ ਸਾਡੇ ਨਾਲ ਜੁੜਦੇ ਆ, ਉਹ ਦੱਸ ਰਿਹਾ ਕਿ ਇਹ ਸੰਜੀਦਾ ਮਸਲਾ ਹੈਗਾ, ਇਹ ਮੁੱਦਾ ਹੈਗਾ, ਇਹਦੇ ਬਾਰੇ ਸਰਕਾਰ ਕੀ ਕੋਸ਼ਿਸ਼ਾਂ ਕਰਦੀ ਹੈ। ਇਹ ਜਿਹੜਾ ਹੈਗਾ ਉਹ ਨਾ ਤਾਂ ਪ੍ਰੈਸ ਦੇ ਵਿੱਚ ਆ ਰਿਹਾ, ਨਾ ਹੀ ਕੋਈ ਕੋਸ਼ਿਸ਼ਾਂ ਉਪਰਾਲੇ ਪੰਜਾਬ ਸਰਕਾਰ ਦਾ ਸੰਬੰਧਿਤ ਵਿਭਾਗ ਕਰਦਾ ਨਜ਼ਰ ਆ ਰਿਹਾ। ਇਹ ਦੋਵੇਂ ਗੱਲਾਂ ਸਾਈਮਲਟੇਨੀਅਸਲੀ ਚੱਲ ਰਹੀਆਂ ਨੇ, ਕਿਵੇਂ ਦੇਖਦੇ ਹੋ ਪਾਣੀਆਂ ਦੇ ਫਿਰ ਇਸ ਮੁੱਦੇ ਨੂੰ? ਜਿਹੜਾ ਪੰਜਾਬ ਸਰਕਾਰ ਪਾਣੀਆਂ ਦੇ ਮੁੱਦੇ ਤੇ ਡਿਬੇਟ ਵਗੈਰਾ ਕਰਾਉਣਾ ਚਾਹੁੰਦੀ ਹੈ, SYL ਦਾ ਮੁੱਦਾ ਹੈਗਾ ਇਹਦੇ ਤੇ। ਜੀ ਇਹ ਸਾਰਾ ਹੁਣ SYL ਦਾ ਮੁੱਦਾ ਡਾਕਟਰ ਸਾਹਿਬ ਆਇਆ ਵੀ ਇਹਦੇ ਸਾਰੀ ਜਿਹੜੀ ਪਾਰਟੀਆਂ ਵੱਲੋਂ ਇੱਕ ਦੂਜੇ ਨੂੰ ਨੀਚਾ ਦਿਖਾਉਣ ਦੀ ਗੱਲ ਹੋ ਰਹੀ ਹੈਗੀ ਆ। ਇਹਦੇ ਤੇ ਸਾਰੀਆਂ ਪਾਰਟੀਆਂ ਹੀ ਨੰਗੀਆਂ ਨੇ ਜਿਹਨੂੰ ਕਹਿ ਸਕਦੇ ਹਾਂ। ਜੇਕਰ ਪੁਰਾਣੀਆਂ ਪਾਰਟੀਆਂ ਦੇ ਬੀਜੇ ਹੋਏ ਕੰਡੇ ਨੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਜਿਹੜੀ ਮੌਜੂਦਾ ਪਾਰਟੀ ਆ ਉਹ ਵੀ ਜਿਹੜੀ ਹੈਗੀ ਆ ਦੋਸ਼ਾਂ ਤੋਂ ਬਾਹਰ ਹੈ। ਬਿਲਕੁਲ, ਆਪਾਂ ਨੂੰ ਪਤਾ ਵੀ ਇਹਦੇ ਤੇ ਹੁੰਦਾ ਕੀ ਰਿਹਾ। ਪਹਿਲੀ ਤਾਂ ਦਿੱਕਤ ਇਹੀ ਆ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਇਹ ਰੌਲਾ ਪਾਉਂਦੀਆਂ ਨੇ ਪੰਜਾਬ 'ਚ ਬਹਿ ਕੇ ਵੀ ਅਸੀਂ ਪਾਣੀ ਦੀ ਇੱਕ ਬੂੰਦ ਨਹੀਂ ਦੇਵਾਂਗੇ, ਇੱਕ ਬੂੰਦ ਨਹੀਂ ਦੇਵਾਂਗੇ। ਜੀ ਹਕੀਕਤ ਇਹ ਹੈਗੀ ਆ ਕਿ ਪੰਜਾਬ ਦਾ 70% ਦੇ ਕਰੀਬ ਪਾਣੀ ਆ ਜਿਹੜਾ ਉਹ ਪਹਿਲਾਂ ਹੀ ਦੂਜੇ ਸੂਬੇ ਨੂੰ ਜਾ ਰਿਹਾ ਤੇ ਜਿੱਦਾਂ ਪਾਣੀ ਦੀ ਕਿੱਲਤ ਹੈ ਪੰਜਾਬ ਦੇ ਵਿੱਚ, ਪਾਣੀ ਨਹੀਂ ਹੈਗਾ ਪੰਜਾਬ ਦੇ ਕੋਲ, 30% ਜਿਹੜਾ ਪਾਣੀ ਆ ਉਹਦੇ ਨਾਲ ਸਾਡਾ ਘਰ ਨਹੀਂ ਪੂਰਾ ਹੁੰਦਾ ਹੈਗਾ। ਇਹ ਗੱਲ ਕੋਈ ਨਹੀਂ ਕਹਿ ਰਿਹਾ ਹੈਗਾ, ਸਿਰਫ ਜਦੋਂ ਵੀ ਆਉਂਦਾ ਇੱਕ ਚੱਕਵਾਂ ਜਿਹਾ ਨਾਰਾ ਹੁੰਦਾ ਵੀ ਇੱਕ ਬੂੰਦ ਨਹੀਂ ਦੇਵਾਂਗੇ, ਬੂੰਦ ਨਹੀਂ ਦੇਵਾਂਗੇ। ਭਾਈ ਇਹ ਦੱਸੋ ਇੰਡੀਆ ਨੂੰ, ਦੁਨੀਆਂ ਨੂੰ ਜੀ, ਤੇ ਇੱਕ ਬੂੰਦ ਦੀ ਗੱਲ ਪਰ ਸਾਡਾ 70% ਪਾਣੀ ਜਾ ਰਿਹਾ ਹੈਗਾ ਦੂਜੇ ਸੂਬਿਆਂ। ਬਿਲਕੁਲ, ਤੇ ਉਹਦਾ ਜਿਹੜਾ ਹੈਗਾ ਨਾ ਹੀ ਕੋਈ ਰਾਇਲਟੀ ਹੈ, ਨਾ ਕੁਛ ਰਾਇਲਟੀ ਆ ਰਹੀ ਹੈ, ਨਾ ਕੁਛ ਹੋਰ ਆ ਰਿਹਾ। ਤੇ ਦੂਜੇ ਪਾਸੇ ਜਦਕਿ ਸਾਡੀ ਆਪਣੀ ਮੰਗ ਬਹੁਤ ਜ਼ਿਆਦਾ ਪਾਣੀ ਦੀ, ਸਾਡੀ ਆਪਣੀ ਮੰਗ ਨਹੀਂ ਪੂਰੀ ਹੁੰਦੀ, ਸਾਡਾ ਘਰ ਨਹੀਂ ਪੂਰਾ ਹੁੰਦਾ, ਕੋਈ ਸ਼ੱਕ ਨਹੀਂ। ਜੇ ਸਾਡਾ ਘਰ ਪੂਰਾ ਹੋਇਆ ਤਾਂ ਫਿਰ ਅਸੀਂ ਜਿਹੜਾ ਹੈਗਾ ਭਾਈ ਹੋਰ ਵੀ ਕਿਤੇ ਦੇ ਦਾਂਗੇ। ਪਰ ਸਵਾਲ ਤਾਂ ਇਹ ਨਾ ਵੀ ਸਾਨੂੰ ਆਪਣੇ ਪਾਣੀ ਲਈ ਜੁਗਾੜ ਕਰਨਾ ਪੈ ਰਿਹਾ, ਇਹ ਗੱਲ ਕੋਈ ਪਾਰਟੀ ਨਹੀਂ ਦੱਸ ਰਹੀ। ਅੱਛਾ, ਦੂਜੀ ਚੀਜ਼ ਹੈਗੀ ਆ ਪਾਰਟੀਆਂ ਦੀ, ਜਿਵੇਂ ਉਦਾਹਰਨ ਦੇ ਤੌਰ ਤੇ ਕਾਂਗਰਸ ਜਾਂ BJP ਹੈ, ਇਹਨਾਂ ਦੀ ਸੈਂਟਰ ਕਮਾਂਡ ਦੀ ਸੋਚ ਹੋਰ ਹੈ, ਹਰਿਆਣੇ ਵਾਲੀ ਕਾਂਗਰਸ BJP ਦੀ ਸੋਚ ਹੋਰ ਹੈ, ਤੇ ਇੱਥੇ ਵਾਲੀ ਜਿਹੜੀ ਪੰਜਾਬ ਵਾਲੀ ਦੀ ਹੋਰ ਹੈ। ਜੀ ਪਹਿਲਾਂ ਤਾਂ ਸਵਾਲ ਹੈ ਕਿ ਪਾਰਟੀਆਂ ਆਪਣੇ ਲੀਡਰਾਂ ਨੂੰ ਪੁੱਛਣ ਬਈ ਤੁਹਾਡਾ ਸਟੈਂਡ ਕੀ ਹੈ, ਦੱਸੋ ਅਸੀਂ ਤਾਂ ਆਹ ਸਟੈਂਡ ਲੈ ਲਿਆ। ਤੇ ਉਦਾਹਰਨ ਦੇ ਤੌਰ ਤੇ ਜਿਵੇਂ ਨਰਿੰਦਰ ਮੋਦੀ ਕੁਝ ਦਿਨ ਪਹਿਲਾਂ ਰਾਜਸਥਾਨ ਦੇ ਵਿੱਚ ਕਹਿ ਕੇ ਆਇਆ ਵੀ ਕੁਝ ਸੂਬੇ ਜੀ ਪਾਣੀ ਪਿੱਛੇ ਮਰਨ ਮਰਾਉਣ ਨੂੰ ਤਿਆਰ ਨੇ। ਜੀ ਇਹਦਾ ਮਤਲਬ ਪੰਜਾਬ ਨੂੰ ਡਿਫਰੈਂਟ ਢੰਗ ਨਾਲ ਡਿਜ਼ਾਇਨ ਨਹੀਂ ਕਰ ਰਹੇ, ਗਲਤ ਢੰਗ ਨਾਲ ਡਿਜ਼ਾਇਨ ਨਹੀਂ ਕਰ ਰਹੇ ਹੈਗੇ। ਬਿਲਕੁਲ, ਇਸ ਵੱਲ ਸੁਨੀਲ ਜਾਖੜ ਨੂੰ ਪੁੱਛਣਾ ਚਾਹੀਦਾ ਹੈਗਾ। ਤੇ ਅੱਛਾ, ਦੂਜੀ ਚੀਜ਼ ਜਿਹੜੀ ਹੈ ਕਾਂਗਰਸ ਜਿਹਦੇ ਸਮੇਂ 'ਚ ਸਾਰਾ ਕੁਛ ਹੋਇਆ, ਜਿਹਨੂੰ ਆਪਾਂ ਕਹਿੰਦੇ ਹਾਂ ਪੰਜਾਬੀ 'ਚ ਬੀਜੇ ਹੋਏ ਕੰਡੇ ਨੇ, ਇਹਦੇ ਉਹਦਾ ਕੀ ਸਟੈਂਡ ਆ? ਚਲੋ ਤੁਸੀਂ ਪੰਜਾਬ ਵਾਲੀ ਨੇ ਦੱਸਤਾ, ਪਰ ਤੁਹਾਡੀ ਹਾਈਕਮਾਨ ਦਾ ਕੀ ਸਟੈਂਡ ਆ? ਫਿਰ ਤੁਹਾਡੀ ਹਰਿਆਣੇ ਵਾਲੀ ਯੂਨਿਟ ਕੀ ਕਹਿ ਰਹੀ ਹੈਗੀ ਆ? ਫਿਰ ਅਸੀਂ ਗੱਲ ਕਰਦੇ ਹਾਂ ਅਕਾਲੀ ਦਲ ਦੀ, ਜਿਹੜਾ ਕਿ ਆਪਣੇ ਆਪ ਨੂੰ ਪਾਣੀਆਂ ਦਾ ਬਹੁਤ ਵੱਡਾ ਜਾਂ ਪੰਜਾਬ ਦਾ ਬਹੁਤ ਵੱਡਾ ਰਾਖਾ ਕਹਿੰਦਾ ਰਿਹਾ। ਜੀ ਅਕਾਲੀ ਦਲ ਇਹ ਦੱਸੇ ਕਿ 97 ਤੋਂ ਲੈ ਕੇ 2002 ਤੱਕ ਜਦੋਂ ਉਹ ਵੱਡਾ ਬਹੁਮਤ ਲੈ ਕੇ ਸੱਤਾ 'ਚ ਆਇਆ ਸੀ, 93 ਸੀਟਾਂ ਮਿਲ ਕੇ BJP ਨਾਲ, 75 ਉਹਦੀਆਂ ਆਪਦੀਆਂ, 18 BJP ਦੀਆਂ, ਉਦੋਂ ਉਹਨੇ ਪਾਣੀਆਂ ਦੇ ਮੁੱਦੇ ਤੇ ਕਿਹੜੀ ਫਾਈਟ ਕੀਤੀ? ਤੇ ਅੱਛਾ, 2002 ਦੀ ਚੋਣ ਆਈ, ਫਿਰ ਝੱਟ ਉਹਨਾਂ ਨੇ ਪਾਣੀਆਂ ਦਾ ਮੁੱਦਾ, ਪੰਜਾਬੀ ਭਾਸ਼ਾ ਦਾ ਮੁੱਦਾ ਆਪਣੇ ਮੈਨੀਫੈਸਟੋ 'ਚ ਪਰਾਂ ਕੱਢ ਕੇ ਮਾਰਿਆ। ਅੱਛਾ, ਫਿਰ 2007 ਦੀ ਚੋਣ ਦੇ ਵਿੱਚ ਵੀ ਇਹ ਮੁੱਦਾ ਮੈਨੀਫੈਸਟੋ 'ਚ ਨਹੀਂ ਸੀਗਾ, 12 ਦੀ ਚੋਣ 'ਚ ਵੀ ਮੈਨੀਫੈਸਟੋ 'ਚ ਨਹੀਂ ਸੀ, 17 'ਚ ਉਦੋਂ ਪਾਇਆ ਜਦੋਂ ਲੱਗਿਆ ਜ਼ਮੀਨ ਖੁਰਕੀ ਹੈ। ਅਕਾਲੀ ਦਲ ਆਪਣਾ ਸਟੈਂਡ ਸਪਸ਼ਟ ਕਰੇ, ਸੱਤਾ ਮਾਣੀ ਹੈ ਕੇਂਦਰ ਦੇ ਵਿੱਚ ਮਿਲ ਕੇ, ਕੀ ਕੀਤਾ ਉਦੋਂ ਇਸ ਮੁੱਦੇ ਦੇ ਉੱਤੇ, ਦੱਸੇ ਉਹ ਜਾ ਕੇ। ਹੁਣ ਪੰਜਾਬ ਸਰਕਾਰ ਵੱਲ ਆ ਜਾਂਦੇ ਹਾਂ, ਤੁਸੀਂ ਕਹਿੰਦੇ ਹੋ ਕਿ ਬਾਕੀ ਪਾਰਟੀਆਂ ਨਾਲ ਅਸੀਂ ਡਿਬੇਟ ਕਰਨ ਨੂੰ ਤਿਆਰ ਹੋ, ਕਿਉਂਕਿ ਤੁਹਾਨੂੰ ਪਤਾ ਵੀ ਤੁਸੀਂ ਕਹਿ ਦੋਗੇ ਵੀ ਅਸੀਂ ਤਾਂ ਜੰਮੇ ਨਹੀਂ ਸੀ, ਬਾਕੀ ਪਾਰਟੀਆਂ ਦੇ ਬੀਜੇ ਹੋਏ ਕੰਢੇ ਆ, ਚੌਕੇ ਛੱਕੇ ਲਾ ਲਓਗੇ, ਤੇ ਕਦੇ ਟੈਗੋਰ ਥੀਏਟਰ ਨਹੀਂ ਮਿਲਿਆ, ਹੁਣ ਤੁਸੀਂ ਪ੍ਰੋਫੈਸਰ ਮੋਹਨ ਸਿੰਘ ਆਡੀਟੋਰੀਅਮ ਕਰ ਲਓਗੇ PAU ਵਾਲਾ, ਪਰ ਸਾਨੂੰ ਦੱਸੋ ਜੋ ਨਿਕਲੂਗਾ ਕੀ ਹੈ? ਤੁਸੀਂ ਸਰਵ ਪਾਰਟੀ ਮੀਟਿੰਗ ਕਿਉਂ ਨਹੀਂ ਬੁਲਾਉਂਦੇ, ਜਿਹਦੇ ਵਿੱਚ ਤੁਸੀਂ ਇੱਕ ਸਟੈਂਡ ਰੱਖ ਕੇ ਆਪਣੇ ਕੇਂਦਰ ਨੂੰ ਤੇ ਸੁਪਰੀਮ ਕੋਰਟ ਨੂੰ ਦੱਸੋ ਵੀ ਸਾਡੇ ਇਹ ਪੰਜਾਬ ਦਾ ਸਟੈਂਡ ਹੈਗਾ ਵਾ, ਜਦਕਿ ਤੁਸੀਂ ਜਿਹੜਾ ਚੌਕੇ ਛੱਕੇ ਲਾ ਰਹੇ ਹੋ, ਤੁਹਾਡੇ ਬਾਰੇ ਸਵਾਲ ਆ ਕਿ ਪਿੱਛੇ ਜਿਹੇ ਕੁਝ ਮਹੀਨੇ ਪਹਿਲਾਂ ਜਦੋਂ ਤੁਹਾਨੂੰ 2 ਸੂਬਿਆਂ ਦੇ ਮੁੱਖ ਮੰਤਰੀਆਂ ਦੀ ਮੀਟਿੰਗ ਹੋਈ ਸੀਗੀ ਤੇ ਜਿਹਦੇ ਵਿੱਚ ਸੁਪਰੀਮ ਕੋਰਟ ਦੇ ਕਹਿਣ ਤੇ ਹੋਈ ਸੀਗੀ, ਤਾਂ ਉਦੋਂ ਤੁਸੀਂ ਪੰਜਾਬ ਦਾ ਪੱਖ ਹੀ ਨਹੀਂ ਰੱਖ ਸਕੇ ਚੰਗੀ ਤਰ੍ਹਾਂ ਨਾਲ, ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰਦਾ। ਬਿਲਕੁਲ ਬਿਲਕੁਲ ਸ਼ਿਵਿੰਦਰ ਜੀ, ਤੁਸੀਂ ਬਿਲਕੁਲ, ਮੈਂ ਟੋਕ ਰਿਹਾ, ਮਾਫ ਕਰਨਾ, ਟਕਰਾਵ ਦੀ ਰਾਜਨੀਤੀ ਚੋਂ ਤੁਹਾਨੂੰ ਲੱਗਦਾ ਵੀ ਪੰਜਾਬ ਵਾਸੀਆਂ ਨੂੰ, ਪੰਜਾਬ ਨੂੰ ਕੋਈ ਲਾਭ ਹੁੰਦਾ ਨਜ਼ਰ ਆ ਰਿਹਾ ਜਿੱਦਾਂ ਦਾ ਮਾਹੌਲ ਬਣਿਆ ਹੋਇਆ?
ਇਹ ਤਾਂ ਅਸਲ ਟਕਰਾਅ ਵੀ ਨੀਤੀ ਬਣੀ ਹੈ ਤਾਂ ਚਾਰ ਦਿਨ ਦੇ ਆਪਣੇ ਬਿਆਨ ਬਿਆਨ ਆ ਜਾਣਗੇ ਤੁਹਾਡੇ ਮੇਰੇ ਅੱਗੇ ਪੱਤਰਕਾਰ ਚਰਚਾ ਕਰ ਲੈਣਗੇ ਜਿਹੜੇ ਥੋੜੇ ਮੋਟੇ ਪਾਣੀ ਦੇ ਪੁਛਾੜਾਂ ਪਾਉਣ ਗਏ ਨੇ ਆਪਣੇ ਉੱਤੇ ਉਹਨਾਂ ਦੀ ਫੋਟੋ ਲੱਗ ਜੂਗੀ ਬਸ ਇੱਥੇ ਤੱਕ ਆ ਵੀ ਅਸੀਂ ਜੀ ਭਲਾ ਕਰਤਾ ਪੰਜਾਬ ਦਾ ਸੋ ਮੁੱਖ ਮੰਤਰੀ ਵੀ ਇਹੀ ਪ੍ਰੈਕਟਿਸ ਕਰ ਰਿਹਾ ਵੀ ਦੇਖੋ ਜੀ ਮੈਂ ਲਲਕਾਰ ਲਿਆ ਬਾਕੀ ਪਾਰਟੀਆਂ ਨੂੰ ਕੋਈ ਨੀ ਮੇਰੇ ਮੂਹਰੇ ਖੜਿਆ ਇਹਦਾ ਹੀ ਗਾਣਾ ਵਾ ਨਾ ਪੰਜਾਬ ਦੇ ਮੁੱਖ ਮੰਤਰੀ ਦਾ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਆਹ ਸੰਵਾਦ ਵਿੱਚ ਵੀ ਇਹੀ ਹੈ ਵੀ ਯਾਰ ਦੱਬਦਾ ਕਿੱਥੇ ਆ ਏਦਾਂ ਸੰਵਾਦ ਨਹੀਂ ਹੁੰਦੇ ਹੁੰਦੇ ਸੰਵਾਦ ਇਹ ਹੁੰਦਾ ਕਿ ਬੁਲਾਓ ਬਾਕੀਆਂ ਪਾਰਟੀਆਂ ਨੂੰ ਸਰਵ ਪਾਰਟੀ ਮੀਟਿੰਗ ਬੁਲਾਓ ਆਪਣਾ ਪੰਜਾਬ ਦਾ ਏਜੰਡਾ ਦੱਸੋ ਫਿਰ ਸਟੈਂਡ ਲਓ ਨਾਲੇ ਆਪਣੇ ਕੇਜਰੀਵਾਲ ਨੂੰ ਵੀ ਪੁੱਛ ਲਓ ਭਾਈ ਪਾਣੀਆਂ ਬਾਰੇ ਤੇਰਾ ਕੀ ਸਟੈਂਡ ਹੈ ਕਿਉਂਕਿ ਹਰਿਆਣੇ 'ਚ ਉਹਨੇ ਵੋਟਾਂ ਚਾਹੀਦੀਆਂ ਉਹਨੂੰ ਹਰਿਆਣੇ ਦੇ ਵਿੱਚੋਂ ਕਿਤੇ ਹਰਿਆਣੇ ਵਿੱਚ ਕੋਈ ਹੋਰ ਸਟੈਂਡ ਤਾਂ ਨਹੀਂ ਲੈ ਲੂਗਾ ਪੰਜਾਬ 'ਚ ਹੋਰ ਤਾਂ ਨਹੀਂ ਲੈ ਲੂਗਾ ਤੁਹਾਡਾ ਸਟੈਂਡ ਦੂਜੀਆਂ ਪਾਰਟੀਆਂ ਵਰਗਾ ਤਾਂ ਨਹੀਂ ਇਹ ਤਮਾਮ ਸਵਾਲ ਨੇ ਇਹ ਗੰਭੀਰ ਮੁੱਦਾ ਵਾ ਪਾਰਟੀਆਂ ਗੰਭੀਰ ਨਹੀਂ ਹੈਗੀਆਂ ਬਿਲਕੁਲ ਅਗਲੀ ਖਬਰ ਵੱਲ ਵੱਧਦੇ ਹਾਂ ਜੀ ਨਗਰ ਨਿਗਮ ਚੋਣਾਂ ਦੀ ਚਰਚਾ ਜਿਹੜੀ ਹੈਗੀ ਆ ਉਹ ਚੱਲ ਪਈ ਹੈ ਅਤੇ ਨਾਲ ਨਾਲ ਇੱਕ ਹੋਰ ਚਰਚਾ ਤੁਹਾਡੇ ਤੋਂ ਤਵੱਕੋ ਚਾਹਾਂਗਾ ਕਿ ਕੀ ਉਹ ਸੱਚਾਈ ਹੈ ਵੀ ਨਹੀਂ ਹੈ ਜਾਂ ਫਿਰ ਸੋਸ਼ਲ ਮੀਡੀਆ 'ਤੇ ਇੱਕ ਭਰਮ ਫੈਲਾਇਆ ਜਾ ਰਿਹਾ ਕਿ ਹਾਈ ਕਮਾਂਡ ਨੇ ਆਮ ਆਦਮੀ ਪਾਰਟੀ ਦੀ ਨੇ ਪੰਜਾਬ ਦੇ ਲੀਡਰਾਂ ਨੂੰ ਕਹਿ ਦਿੱਤਾ ਕਿ ਬਿਨਾਂ ਦਿੱਲੀ ਤੋਂ ਪੁੱਛੇ ਕਿਸੇ ਨੇ ਕੋਈ ਇੰਟਰਵਿਊ ਨਹੀਂ ਕਰਨੀ ਕੁਝ ਇੱਦਾਂ ਦੀਆਂ ਖਬਰਾਂ ਵੀ ਜਿਹੜੀਆਂ ਚੱਲ ਰਹੀਆਂ ਨੇ ਨਾਲ ਦੀ ਨਾਲ ਹੀ ਨਗਰ ਨਿਗਮ ਚੋਣਾਂ ਦੀ ਚਰਚਾ ਛੇੜ ਦਿੱਤੀ ਹੈ 2024 ਲਈ ਮੁੱਢ ਬੰਨਣ ਦੀ ਕੋਸ਼ਿਸ਼ ਤਾਂ ਨਹੀਂ ਨਜ਼ਰ ਆ ਰਹੀ ਹਾਈਕਮਾਂਡ ਦਾ ਫੈਸਲੇ ਦਾ ਮੇਰੇ ਕੋਲ ਕੋਈ ਉਹ ਨਹੀਂ ਹੈਗਾ ਭਰੋਸੇਯੋਗ ਸੋਰਸ ਨਹੀਂ ਹੈਗਾ ਜੀ ਤੇ ਮੈਂ ਤੁਹਾਨੂੰ ਦੱਸ ਸਕਾਂ ਵੀ ਇਹ ਖਬਰ ਸਹੀ ਹੈ ਜਾਂ ਗਲਤ ਹੈ ਜੀ ਤੇ ਜਦੋਂ ਆ ਗਿਆ ਤਾਂ ਆਪਾਂ ਦੱਸ ਦਿਆਂਗੇ ਜੀ ਪੰਜ ਨਿਗਮਾਂ ਦੀਆਂ ਜਿਹੜੀਆਂ ਚੋਣਾਂ ਨੇ ਉਹਦੇ ਵਿੱਚ 15 ਨਵੰਬਰ ਤੱਕ ਕਰਾਉਣ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਾ ਜੀ ਅੰਮ੍ਰਿਤਸਰ ਜਲੰਧਰ ਲੁਧਿਆਣਾ ਪਟਿਆਲਾ ਫਗਵਾੜਾ ਇਹਦੇ ਵਿੱਚ 15 ਨਵੰਬਰ ਤੱਕ ਕਰਾਉਣੀਆਂ ਨੇ ਚੋਣਾਂ ਸਥਾਨਕ ਸਰਕਾਰਾਂ ਵਿਭਾਗ ਨੇ ਇਹਦੇ ਬਾਰੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਇਹਦੇ ਨਾਲ ਹੀ ਪੰਜ ਨਿਗਮਾਂ ਦੀਆਂ ਚੋਣਾਂ ਦੀ ਤਿਆਰੀ ਹੋ ਗਈ ਹੈ ਸਥਾਨਕ ਸਰਕਾਰਾਂ ਵਿਭਾਗ ਨੇ ਚੋਣਾਂ ਕਰਾਉਣ ਬਾਰੇ ਰਸਮੀ ਪੱਤਰ ਰਾਜ ਦੇ ਚੋਣ ਕਮਿਸ਼ਨ ਨੂੰ ਦੇ ਦਿੱਤਾ ਜੀ ਫੈਸਲੇ ਤੋਂ ਸਾਫ਼ ਹੋ ਗਿਆ ਕਿ ਆਪ ਸਰਕਾਰ ਪੰਚਾਇਤੀ ਚੋਣਾਂ ਤੋਂ ਪਹਿਲਾਂ ਨਗਰ ਨਿਗਮ ਦੀਆਂ ਚੋਣਾਂ ਵਿੱਚ ਆਪਣਾ ਸਿਆਸੀ ਕੱਦ ਨਾਪਣਾ ਚਾਹੁੰਦੀ ਹੈ ਇਸੇ ਕਰਕੇ ਸ਼ਾਇਦ ਇਹ ਚੋਣਾਂ ਜਿਹੜਾ ਪਹਿਲਾਂ ਤਾਂ ਲੇਟ ਕੀਤੀਆਂ ਗਈਆਂ ਸੀ ਕਿ ਜਨਵਰੀ ਵਿੱਚ ਹੀ ਖਤਮ ਇਸ ਸਾਲ ਹੀ ਹੋ ਜਾਣੀਆਂ ਸੀਗੀਆਂ ਲੇਕਿਨ ਉਹਨੂੰ ਲਮਕਾਇਆ ਗਿਆ ਹੈਗਾ ਉਹ 15 ਨਵੰਬਰ ਤੱਕ ਨੋਟੀਫਿਕੇਸ਼ਨ ਜਾਰੀ ਹੋ ਗਿਆ ਇਹਦਾ ਮਤਲਬ ਕੀ ਹੈ ਕਿ ਉਦੋਂ ਤੱਕ ਚੋਣਾਂ ਇਹਨਾਂ ਨੂੰ ਕਰਵਾਉਣੀਆਂ ਪੈਣੀਆਂ ਜੀ ਦੂਸਰੀ ਜਿਹੜੀ ਵੱਡੀ ਖਬਰ ਚੱਲ ਰਹੀ ਹੈ ਜੀ ਚੰਨੀ ਖਿਲਾਫ਼ ਕੀ ਹੋਊਗੀ ਕਾਰਵਾਈ ਕੀ ਲੱਗਦਾ ਤੁਹਾਨੂੰ ਫਿਰ ਤੋਂ ਇੱਕ ਵਾਰ ਗਰਮਾ ਗਿਆ ਮੁੱਦਾ ਬਸ ਇਹਦੇ ਵਿੱਚ ਹੋ ਗਿਆ ਕਿ ਜਿਵੇਂ ਦੀਆਂ ਖਬਰਾਂ ਆ ਰਹੀਆਂ ਉਸ ਹਿਸਾਬ ਨਾਲ ਚੰਨੀ ਸ਼ਾਇਦ ਚੌਥੇ ਮੁੱਖ ਮੰਤਰੀ ਹੋਣਗੇ ਪੰਜਾਬ ਦੇ ਜੀ ਜਿਹੜੇ ਬਿਜਨਸ ਦਾ ਸਾਹਮਣਾ ਕਰਨਾ ਪੈ ਰਿਹਾ ਜਿਹਨਾਂ ਨੂੰ ਜਿਵੇਂ ਕਿ ਪ੍ਰਕਾਸ਼ ਸਿੰਘ ਬਾਦਲ ਕੈਪਟਨ ਅਮਰਿੰਦਰ ਸਿੰਘ ਰਜਿੰਦਰ ਕੌਰ ਪੱਟਲ 3 ਚੌਥਾ ਹੁਣ ਚੰਨੀ ਮਾਮਲਾ ਗੋਆ ਦੇ ਵਿੱਚ ਜਿਹੜੀ ਹੈਗੀ ਹੈ ਸਰਕਾਰ ਦੀ ਜ਼ਮੀਨ ਸੀਗੀ ਜਾਇਦਾਦ ਸੀਗੀ ਉਹਨੂੰ ਜਿਹੜਾ ਹੈਗਾ ਲੀਜ਼ 'ਤੇ ਦੇਣ ਦਾ ਮਾਮਲਾ ਸੀਗਾ ਨਾਲ ਹੀ ਇਹਨਾਂ ਨੇ ਆਪਣੇ ਇਹਨਾਂ ਦੀ ਜਾਇਦਾਦਾਂ ਦੇ ਅਸਾਸੇ ਦਾ ਮਾਮਲਾ ਵੀ ਸੀ ਦੱਸਿਆ ਜਾ ਰਿਹਾ ਕਿ ਵਿਜੀਲੈਂਸ ਕਹਿ ਰਹੀ ਹੈ ਕਿ ਉਹਨਾਂ ਦੇ ਕੋਲ ਕਾਫ਼ੀ ਪੁਖਤਾ ਸਬੂਤ ਨੇ ਸੋ ਧਾਰਾ 17 ਏ ਦੇ ਤਹਿਤ ਪੰਜਾਬ ਸਰਕਾਰ ਨੂੰ ਪੱਤਰ ਵੀ ਲਿਖਿਆ ਗਿਆ ਭ੍ਰਿਸ਼ਟਾਚਾਰ ਰੋਕੂ ਐਕਟ ਦੀ ਧਾਰਾ ਦੇ ਤਹਿਤ ਤੇ ਹੁਣ ਇਸ ਮਾਮਲੇ ਵਿੱਚ ਚੰਨੀ ਸਵਾਲਾਂ ਦੇ ਘੇਰੇ ਵਿੱਚ ਆ ਚੁੱਕੇ ਨੇ ਕਟਹਿਰੇ ਵਿੱਚ ਆ ਚੁੱਕੇ ਨੇ ਕਾਰਵਾਈ ਹੋਣ ਦੀ ਸੰਭਾਵਨਾ ਵੀ ਹੈ ਜੀ ਦੂਸਰੀ ਕਾਰਵਾਈ ਜਿਹੜੀ ਹੈਗੀ ਹੈ ਫਿਰ ਛਾਪੇ ਨਿਊਜ਼ ਕਲਿੱਕ ਉੱਤੇ ਪੈ ਰਹੇ ਆ ਜੀ ਇਹਦੇ ਬਾਰੇ ਕੀ ਅਪਡੇਟਸ ਨੇ ਇਹ ਲਗਭਗ ਪੰਜਵਾਂ ਛਾਪਾ ਪਿਆ ਨਿਊਜ਼ ਕਲਿੱਕ ਤੇ ਜਾਂ ਪੰਜਵਾਂ ਛਾਪਾ ਨਹੀਂ ਪੰਜਵੀਂ ਅਦਾਰੇ ਨੇ ਛਾਪਾ ਮਾਰਿਆ ਮਤਲਬ ਹੁਣ CBI ਨੇ ਛਾਪਾ ਮਾਰਿਆ ਜੀ ਪ੍ਰਵੀਰ ਹੋਣ ਦੇ ਘਰੇ ਪ੍ਰਵੀਰ ਦੇ ਅੰਦਰ ਨੇ ਕਿਉਂਕਿ ਪ੍ਰਵੀਰ ਦੇ ਘਰੇ ਤੇ ਦਫ਼ਤਰ ਦੇ ਵਿੱਚ ਛਾਪੇ ਮਾਰੇ ਗਏ ਨੇ ਹੁਣ ਇਹ ਕੇਸ ਜੋੜ ਰਹੇ ਨੇ ਵਿਦੇਸ਼ੀ ਫੰਡਿੰਗ ਦਾ ਜੀ ਮੋਟਾ ਜਿਹਾ ਚੀਜ਼ ਇਹੀ ਆ ਬਰਾੜ ਸਾਹਿਬ ਅਸਲ ਵਿੱਚ ਕੋਈ ਵੀ ਮੀਡੀਆ ਅਦਾਰਾ ਨਾ ਜਿਹੜਾ ਥੋੜ੍ਹਾ ਜਿਹਾ ਸਾਹ ਲੈ ਕੇ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਅੱਖਾਂ 'ਚ ਅੱਖਾਂ ਪਾ ਰਿਹਾ ਥੋੜ੍ਹਾ ਜਿਹਾ ਸਵਾਲ ਚੱਕ ਰਿਹਾ ਜੀ ਬਿਲਕੁਲ ਉਹਦਾ ਜਿਹੜਾ ਸੰਘੀ ਕੁੱਟਣ ਦੀ ਕੋਸ਼ਿਸ਼ ਹੈ ਨਿਊਜ਼ ਕਲਿੱਕ ਨੇ ਇਹੀ ਗੁਨਾਹ ਕੀਤਾ ਕਿ ਉਹਨੇ ਸਰਕਾਰ ਤੋਂ ਸਵਾਲ ਪੁੱਛੇ ਨੇ ਤੇ ਇਸ ਲਈ ਲਗਾਤਾਰ ਇੱਕ ਤੋਂ ਬਾਅਦ ਇੱਕ ਜਿਹੜਾ ਹੈਗਾ ਏਜੰਸੀਆਂ ਸੈਂਟਰ ਏਜੰਸੀਆਂ ਉਹਦੇ 'ਤੇ ਚਾੜੀਆਂ ਜਾ ਰਹੀਆਂ ਤਾਂ ਜੋ ਕਿ ਮੀਡੀਆ ਵਿੱਚ ਹੱਲਾ ਹੱਲਾ ਹੁੰਦੀ ਰਹੇ ਤੇ ਭਾਵੇਂ ਕਿ ਕੇਸ 'ਚ ਕੱਖ ਵੀ ਨਾ ਹੋਵੇ ਪਰ ਅਸੀਂ ਖਾਸ ਏਜੰਡਾ ਸੈੱਟ ਕਰ ਦਈਏ ਜਿਵੇਂ ਕਿ JNU ਯੂਨੀਵਰਸਿਟੀ ਨੂੰ ਅੱਤਵਾਦੀਆਂ ਦੀ ਯੂਨੀਵਰਸਿਟੀ ਬਣਾਤਾ ਫਲਾਣੇ ਨੂੰ ਜਿਹੜਾ ਘਨੱਈਆ ਕੁਮਾਰ ਨੂੰ ਇੱਦਾਂ ਦਾ ਬਣਾਤਾ ਉਮਰ ਖਾਲਿਦ ਨੂੰ ਇੱਦਾਂ ਦਾ ਪੇਸ਼ ਕਰ ਦਿੱਤਾ ਇਸੇ ਤਰ੍ਹਾਂ ਨਿਊਜ਼ ਕਲਿੱਕ ਨੂੰ ਵੀ ਐਂ ਪੇਸ਼ ਕਰ ਦਿੱਤਾ ਜਾਵੇ ਵੀ ਇਹ ਤਾਂ ਚੀਨ ਨਹੀਂ ਚਲਾ ਰਿਹਾ ਇਹਨੂੰ ਜਦਕਿ ਚੀਨ ਨਾਲ ਆਪਣੀਆਂ ਜੱਫੀਆਂ ਵੀ ਪੈਂਦੀਆਂ ਨੇ ਭਾਰਤ ਸਰਕਾਰ ਦਾ ਵਪਾਰ ਵੀ ਹੈਗਾ PM CARE ਫੰਡ ਦੇ ਵਿੱਚ ਜਿਹੜਾ ਚੀਨ ਦੀਆਂ ਕੰਪਨੀਆਂ ਫੰਡ ਵੀ ਦਿੱਤੀਆਂ
ਤੇ ਤੁਸੀਂ ਖੁਦ ਕੰਟਰੀਬਿਊਟਰ ਦੇ ਤੌਰ ਤੇ ਨਿਊਜ਼ ਕਲਿੱਕ ਨਾਲ ਜੁੜੇ ਹੋਏ ਹੋ ਜੀ, ਹੋਰ ਬੜੇ ਪੱਤਰਕਾਰ ਜੁੜੇ ਹੋਏ ਆ ਜਿਹੜੇ ਇਸੇ ਜਿਹੜੇ ਹੈਗੇ ਆ ਤਰੀਕੇ ਨਾਲ ਨਿਊਜ਼ ਕਲਿੱਕ ਲਈ ਕਵਰੇਜ ਕਰਦੇ ਆ, ਤਾਂ ਉਹਨਾਂ ਦਾ ਤੁਹਾਨੂੰ ਲੱਗਦਾ ਕੋਈ ਇੱਦਾਂ ਦਾ ਕਸੂਰ ਹੁੰਦਾ ਜਿੰਨੀ ਵੱਡੀ ਕਾਰਵਾਈ ਹੋ ਜਾਂਦੀ ਹੈ? ਉਹ ਤਾਂ ਹੁਣ ਇਹ ਨਾ ਕਿ ਜਰਨਲਿਸਟ ਜਿਹੜੇ ਹੈਗੇ ਨੇ ਜਾਂ ਉਹ ਤਾਂ ਸਿਰਫ ਇੱਕ ਤਨਖਾਹ ਉੱਤੇ ਜਾਂ ਫਿਰ ਇੱਕ ਆਪਣੇ ਜਿਹੜਾ ਉਹਨਾਂ ਦੇ ਨਾਲ ਇੱਕ ਐਗਰੀਮੈਂਟ ਹੋ ਜਾਂਦਾ ਫੀਸ ਵਾਲਾ, ਉਹਦੇ ਉੱਤੇ ਹੀ ਕੰਮ ਕਰਦੇ ਹੁੰਦੇ ਨੇ। ਉਹਨਾਂ ਨੂੰ ਮੰਨ ਲਓ ਕਿ ਕੋਈ ਅਦਾਰਾ ਨੇ ਕੋਈ ਤੇ ਫੰਡਿੰਗ ਲਈ ਵੀ, ਅਸੀਂ ਇੱਕ ਮਿੰਟ ਲਈ ਮੰਨ ਲੈਂਦੇ ਕਿ ਉਹਨੇ ਚੀਨ ਤੋਂ ਫੰਡਿੰਗ ਲਈ ਹੈ, ਹਾਲਾਂਕਿ ਉਹਦਾ ਕੋਈ ਸਬੂਤ ਨਹੀਂ ਹੈਗਾ। ਜਿਹੜੀ ਸਟੋਰੀ ਨੂੰ ਆਧਾਰ ਬਣਾ ਰਿਹਾ ਉਹ ਸਟੋਰੀ ਵੀ ਨਹੀਂ ਇਹ ਕਹਿੰਦੀ ਹੈਗੀ। ਇੱਕ ਮਿੰਟ ਕੋਈ ਅਦਾਰਾ ਲੈ ਵੀ ਰਿਹਾ ਤਾਂ ਉਹਦੇ ਵਿੱਚ ਜਰਨਲਿਸਟ ਦਾ ਕੋਈ ਲੈਣਾ ਦੇਣਾ ਨਹੀਂ ਹੋਇਆ ਹੈਗਾ, ਕਿਉਂਕਿ ਉਹਨੂੰ ਤਾਂ ਸਿਰਫ ਤਨਖਾਹ ਮਿਲਦੀ ਹੈ ਜਾਂ ਫੀਸ ਮਿਲਦੀ ਉਹਦੇ ਕੰਮ ਕਰੇ ਦੀ। ਤੇ ਉਹਦਾ ਉੱਤੇ ਤੁਸੀਂ ਜਿਹੜਾ ਉਹਨਾਂ ਜਰਨਲਿਸਟਾਂ ਦੇ ਉੱਤੇ ਵੀ ਕਾਰਵਾਈਆਂ ਕਰਨ ਲੱਗੀ ਹੋ, ਇਹਦਾ ਮਤਲਬ ਤੇ ਅੱਛਾ ਫਿਰ ਜਰਨਲਿਸਟ ਨੂੰ ਸਵਾਲ ਵੀ ਪੁੱਛ ਰਹੇ ਹੋ ਵੀ ਭਾਈ ਤੂੰ ਕਿਸਾਨ ਅੰਦੋਲਨ ਕਵਰ ਕੀਤਾ, ਤੂੰ CA ਕਵਰ ਕੀਤਾ, ਤੂੰ ਦਿੱਲੀ ਦੀ 220 ਵਾਲੀ ਹਿੰਸਾ ਕਵਰ ਕੀਤੀ, ਤੂੰ ਫਲਾਨੀ ਕੀਤੀ, ਇਹਦਾ ਮਤਲਬ ਕੀ ਹੈ ਕਿ ਫੰਡਿੰਗ ਫੁੰਡਿੰਗ ਬਹਾਨਾ ਤੁਹਾਡਾ ਸਿਰਫ ਤੇ ਸਿਰਫ ਜਰਨਲਿਸਟਾਂ ਦੀ ਪੱਤਰਕਾਰੀ ਨਾਲ ਤੁਹਾਡਾ ਲੈਣਾ ਦੇਣਾ, ਪੱਤਰਕਾਰੀ ਤੁਹਾਨੂੰ ਚੁੱਪ ਰਹੀ ਹੈ ਜੀ। ਜਾਣੇ ਜਾਂਦੇ ਇੱਕ ਖਬਰ ਜਿਹੜੀ ਚਰਚਾ ਦਾ ਵਿਸ਼ਾ ਬਣੀ ਹੈ, ਅਕਾਲੀ ਦਲ ਨੂੰ ਅਲਵਿਦਾ ਕਹਿ ਗਏ ਨੇ ਜੀ ਵਿਧਾਇਕ ਸੀਗੇ ਸਾਬਕਾ ਜੀਤਮਿੰਦਰ ਸਿੱਧੂ। ਹਾਂਜੀ ਹਾਂਜੀ, ਉਹਨਾਂ ਦੇ ਉੱਤੇ ਨਾ ਕਿਉਂਕਿ ਆਪਾਂ ਨੂੰ ਪਤਾ ਸੀ ਉਹ ਸ਼ਾਇਦ ਇੱਕ ਅੱਧੇ ਦਿਨ 'ਚ ਖਬਰ ਆ ਹੀ ਜਾਣੀ ਸੀਗੀ, ਕਿਉਂਕਿ ਉਹਨਾਂ 'ਤੇ ਅਨੁਸ਼ਾਸਨੀ ਕਾਰਵਾਈ ਕੀਤੀ ਸੀ ਅਕਾਲੀ ਦਲ ਨੇ, ਕਾਰਨ ਦੱਸੋ ਨੋਟਿਸ ਜਾਰੀ ਕੀਤਾ ਸੀ, ਕਿਉਂਕਿ ਦੱਸਿਆ ਜਾ ਰਿਹਾ ਸੀ ਵੀ ਉਹ ਪਾਰਟੀ ਵਿਰੋਧੀ ਸਰਗਰਮੀਆਂ ਕਰ ਰਹੇ ਨੇ, ਅਤੇ ਇਸ ਕਰਕੇ ਉਹਨਾਂ ਨੂੰ ਕਿਹਾ ਸੀਗਾ ਕਿ ਕਿਉਂ ਨਾ ਤੁਹਾਨੂੰ ਪਾਰਟੀ 'ਚੋਂ ਕੱਢਿਆ ਜਾਵੇ, ਅਤੇ ਕਾਰਨ ਦੱਸੋ ਨੋਟਿਸ ਪੁੱਛਿਆ ਗਿਆ ਸੀ ਉਹਦੇ ਵਿੱਚ, ਅਤੇ ਉਹਦਾ ਲੈਦੇ ਕਿ ਸਿੱਟਾ ਹੀ ਨਿਕਲਣਾ ਸੀ ਬਰਾੜ ਸਾਹਿਬ। ਇਹ ਕੋਈ ਮਤਲਬ ਹੁਣ ਅੱਜ ਦੀ ਘੜੀ ਹੈਰਾਨੀ ਜਾਣੀ ਕੋਈ ਖਬਰ ਨਹੀਂ ਹੈਗੀ ਜੀ। ਕੋਈ ਹੋਰ ਅਜਿਹੀ ਖਬਰ ਜਿਹੜੀ ਚਰਚਾ 'ਚ ਹੋਵੇ ਜਦ ਜਾਂਦੇ ਉਹਦੇ ਬਾਰੇ ਵੀ ਜੇ ਜਾਣਕਾਰੀ ਦੇਣਾ ਚਾਹੋ। ਇਸ ਤੋਂ ਬਿਨਾਂ ਬਰਾੜ ਸਾਹਿਬ ਦੋ ਤਿੰਨ ਚੀਜ਼ਾਂ ਜਿਹੜੀਆਂ ਧਿਆਨ ਦੇ ਵਿੱਚ ਮੰਗਦੀਆਂ ਨੇ। ਇੱਕ ਤਾਂ ਸਭ ਤੋਂ ਵੱਡੀ ਜਿਹੜੀ ਚੀਜ਼ ਹੈਗੀ ਆ ਕਿ ਇੱਕ ਤਾਂ ਹੱਤਿਆ ਦੀ ਕੋਸ਼ਿਸ਼ ਦੇ ਮਾਮਲੇ 'ਚ ਜਿਹੜਾ ਗੌਰਖਕ ਮਨੂ ਮਨੇਸਰ ਆ ਉਹਨੂੰ 14 ਦਿਨਾਂ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਜੀ। ਦੇਸ਼ ਭਰ ਦੇ ਵਿੱਚ ਜਿਹੜੀ ਸੂਚਨਾ ਆਯੋਗ ਆ ਉਹਦੇ ਕੋਲ 3 ਲੱਖ ਦੇ ਤੋਂ ਕਰੀਬ ਵਧੇਰੇ ਅਪੀਲਾਂ ਆ ਚੁੱਕੀਆਂ ਨੇ। ਇਹ ਕੋਰਟ ਰਿਪੋਰਟ ਹੈ ਇੱਕ ਵੀ ਅਜੇ ਤੱਕ ਕੁਛ ਨਹੀਂ ਬਣਿਆ। ਇਹ ਮਣੀਪੁਰ ਦੇ ਵਿੱਚ ਵੀ ਸਰਕਾਰ ਨੇ ਜਿਹੜਾ ਰਾਜ ਦੇ ਵਿੱਚ ਜਿਹੜੀ ਜਾਰੀ ਹਿੰਸਾ ਉਹਦੀਆਂ ਤਸਵੀਰਾਂ ਤੇ ਵੀਡੀਓ ਫੈਲਾਉਣ ਦੇ ਉੱਤੇ ਰੋਕ ਲਾ ਦਿੱਤੀ ਹੈ। ਸੋ ਮਣੀਪੁਰ ਦਾ ਸੰਕਟ ਕਿਤੇ ਨਾ ਕਿਤੇ ਹਾਲੇ ਵੀ ਗਹਿਰਾਇਆ ਹੋਇਆ। ਬੀਜੇਪੀ ਨੇ ਜੋ ਕੁਛ ਲੁਕਾਉਣ ਦੀ ਕੋਸ਼ਿਸ਼ ਕੀਤੀ ਆ ਉਹ ਸਭ ਕੁਛ ਉਜਾਗਰ ਹੋ ਰਿਹਾ। ਤੇ ਜੁਗਤੀਆ ਸਿੰਧੀਆ ਜੋ ਕਿ ਬੀਜੇਪੀ ਵਿੱਚ ਗਿਆ ਸੀ ਕੁਛ ਸਾਲ ਪਹਿਲਾਂ ਤੇ ਕਾਂਗਰਸ ਪਾਰਟੀ ਨੂੰ ਤੋੜ ਕੇ ਕਾਂਗਰਸ ਦੀ ਸਰਕਾਰ ਨੂੰ ਤੋੜ ਕੇ ਹੁਣ ਖਬਰਾਂ ਆ ਰਹੀਆਂ ਕਿ ਬੀਜੇਪੀ ਵਿੱਚ ਜਾ ਕੇ ਉਹਦੇ ਆਪਣੇ ਹਲਕੇ ਵਿੱਚ ਉਹਦਾ ਕੱਦ ਹੈ ਉਹ ਘਟਿਆ ਹੋਇਆ ਨਜ਼ਰ ਆ ਰਿਹਾ ਜੀ। ਜੀ ਸ਼ਿਵਿੰਦਰ ਜੀ, ਅੱਜ ਦੀਆਂ ਚਰਚਿਤ ਖਬਰਾਂ ਤੇ ਤੁਹਾਡੀ ਟਿੱਕਾ ਟਿੱਪਣੀ ਲਈ ਬਹੁਤ ਬਹੁਤ ਧੰਨਵਾਦ ਜੀ। ਮਿਹਰਬਾਨੀ, ਸ਼ੁਕਰੀਆ ਜੀ। ਇਹ ਸਨ ਸੀਨੀਅਰ ਪੱਤਰਕਾਰ ਸ਼ਿਵਿੰਦਰ ਜੀ ਜਿਹੜੇ ਸਾਡੇ ਨਾਲ ਜੁੜੇ ਹੋਏ ਸਨ ਟੈਲੀਫੋਨਿਕਲੀ। ਅਤੇ ਪ੍ਰੋਗਰਾਮ ਸ਼ਮਾਦਾਨ ਜਿਹੜਾ ਹੈਗਾ ਉਹ ਇਸੇ ਤਰ੍ਹਾਂ ਜਾਰੀ ਰਹੇਗਾ। ਸਮਾਂ ਹੋ ਰਿਹਾ ਇੱਕ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਸਾਡੇ ਨਾਲ ਹੋਣਗੇ ਜੀ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਜੀ ਢਿੱਲੋਂ। 15 ਚਲਾਉਂਦੇ ਜਾਂ ਪੇਕਾਰ ਮੈਕਸ ਫੋਰਸ ਕਮਿੰਸ ISX ਵੋਲਵੋ ਮਰਸੀਡੀਜ਼ ਸਪ੍ਰਿੰਟਰ ਜਿਹੀ ਮੋਟਰ ਹੋਵੇ, ਤੇਲ ਹੋਰ ਓਰਿਜਿਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ ਕੁਇਕ ਟਰੱਕ ਲਿਊਬ, ਟਰੱਕ ਸਰਵਿਸਿੰਗ, ਵਾਹ ਭਾਈ ਵਾਹ। ਕੋਈ ਅਪੁਆਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, ਐਗਜ਼ਿਟ 268 ਔਨ ਹਾਈਵੇ 401 ਔਰ ਐਗਜ਼ਿਟ 5 ਔਨ QEW। ਕੁਇਕ ਟਰੱਕ ਲਿਊਬ, ਖੁਸ਼ ਹੋ ਕੇ ਪਰਤੋਗੇ। ਮੰਨ ਲਓ 519-622-0660 9622-0660 QTL because we care. We truck you. ਜੀ ਵਿਆਹ ਲਈ ਕੱਪੜਿਆਂ ਦੀ ਤੇ ਸ਼ੋਪਿੰਗ ਹੋ ਗਈ ਲਾਜਵਾਬ, ਪਰ ਜਵੈਲਰੀ ਕਿੱਥੋਂ ਲੈਣੀ ਹੈ? ਫਿਕਰ ਨਾ ਕਰੋ, ਜਿੱਥੇ ਲੋਕ ਸੂਟ ਦੇਖਦੇ ਰਹਿ ਜਾਣਗੇ ਉੱਥੇ ਗਹਿਣੇ ਦੇ ਡਿਜ਼ਾਈਨ ਦੀ ਵੀ ਤਾਰੀਫ ਕੀਤੇ ਬਿਨਾਂ ਰਹਿਣਗੇ ਨਹੀਂ, ਕਿਉਂਕਿ AC ਜਿਊਲਰਸ ਕੈਂਟ ਵਾਲਿਆਂ ਦੇ ਕੋਲ ਹੈ 22 ਕੈਰੇਟ ਦੇ ਸੋਨੇ ਦੇ ਗਹਿਣੇ, ਔਰਤਾਂ ਮਰਦਾਂ ਬੱਚਿਆਂ ਦੇ ਵੰਨ ਸਵੰਨੇ ਗਹਿਣਿਆਂ ਦੀ ਬੇਸ਼ੁਮਾਰ ਤੇ ਲੇਟੈਸਟ ਵਰਾਇਟੀ। ਇਹਨਾਂ ਦੇ ਸ਼ੋਰੂਮ 'ਚ ਸੋਨੇ ਚਾਂਦੀ ਹੀਰਿਆਂ ਦੇ ਗਹਿਣੇ ਭਰੇ ਰਹਿੰਦੇ ਨੇ, ਜਿੱਥੇ ਹੈ ਕੁੰਦਨ ਸੈੱਟ, ਜੜਾਊ ਸੈੱਟ, ਪੋਲਕੀ ਸੈੱਟ, ਹੀਰੇ ਜੜੇ ਸੈੱਟ, ਲਾਈਟ ਵੇਟ ਨੈਕਲੈਸ, ਚੇਨ, ਕੜੇ, ਚੂੜੀਆਂ, ਨਗਾਂ ਵਾਲੀਆਂ ਸੋਹਣੀਆਂ ਸੋਹਣੀਆਂ ਮੁੰਦਰੀਆਂ, ਝੁਮਕੇ ਵਾਲੀਆਂ ਤੇ ਹੋਰ ਬਥੇਰਾ ਕੁਝ। AC ਜਿਊਲਰ ਸ਼ਟਲ ਵਿੱਚ ਹਰ ਹਫਤੇ ਨਵੀਂ ਸ਼ਿਪਮੈਂਟ ਆਉਂਦੀ ਹੈ। ਤੁਹਾਡੇ ਪਸੰਦ ਦੇ ਤੁਹਾਡੇ ਸਾਈਜ਼ ਮੁਤਾਬਕ ਗਹਿਣੇ 2 ਹਫਤਿਆਂ ਵਿੱਚ ਤਿਆਰ ਕਰਵਾ ਕੇ ਦਿੰਦੇ ਹਨ ਤੇ ਰਿਪੇਅਰ ਵੀ ਕਰਦੇ ਹਨ। 24 ਕੈਰੇਟ ਸੋਨੇ ਦੇ ਬਿਸਕੁਟ ਖਰੀਦ ਅਤੇ ਵੇਚ ਸਕਦੇ ਹੋ। 100% ਪਿਓਰ ਗਰੰਟੀ ਵਾਲੇ ਗਹਿਣੇ ਲੈਣ ਲਈ ਪਹੁੰਚੋ 25416 104th Avenue South East Kent। ਮੇਰੇ ਵੀਰ, ਮੈਨੂੰ ਬਸ ਇੱਕ ਗੱਲ ਦੱਸ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਉਹਦੇ ਤੋਂ ਬਾਅਦ ਫਰੈਸ਼ ਰਹਿਣਾ, ਇਹਦਾ ਰਾਜ਼ ਕੀ ਹੈ?
ਇਹਦਾ ਰਾਜ਼ ਹੈ ਅਰਲਿੰਗਟਨ ਫਿਊਲ ਸਟਾਪ। ਅਰਲਿੰਗਟਨ ਫਿਊਲ ਸਟਾਪ 1801 ਪਾਇਨੀਅਰ ਸਟਰੀਟ ਹਾਈਵੇ ਐਗਜ਼ਿਟ 208 ਤੇ, ਜਿੱਥੇ ਤੁਹਾਨੂੰ ਫ੍ਰੀ ਕਾਫੀ, ਫ੍ਰੀ ਫੈਕਸ ਸਰਵਿਸ, ਫ੍ਰੀ ਟਰੱਕ ਪਾਰਕਿੰਗ, ਰੋਟੀ, ਠੇਕਾ, ਲਾਂਡਰੀ, ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ। ਹੁਣੇ ਕਾਲ ਕਰੋ 360-652-6066 ਯਾਨੀ 360-652-6066। ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ। ਸੈਕਿੰਡ ਲੋਕੇਸ਼ਨ ਲਾਸਟ ਹਿੱਲ ਟਰੈਵਲ ਸੈਂਟਰ 14814 ਐਲੋਮ ਸਟਰੀਟ ਲਾਸਟ ਹਿਲਸ। ਫੋਨ ਨੰਬਰ 6617973244। ਹੁਣ ਰੀਫਰੈਸ਼ ਟਰੈਵਲ ਪਲਾਜ਼ਾ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ 39 ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ। ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ। 25 ਏਕੜ ਦੇ ਇਸ ਕੰਪਲੈਕਸ 'ਚ ਹਨ ਸਾਫ ਸੁਥਰੇ ਸ਼ਾਵਰ, ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ। ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ, ਫਿਰ ਕਿਤੇ ਹੋਰ ਕਿਉਂ ਜਾਣਾ। ਰੀਫਰੈਸ਼ ਟਰੈਵਲ ਪਲਾਜ਼ਾ TA ਮਡੇਰਾ, ਐਗਜ਼ਿਟ 144, ਹਾਈਵੇ 99। ਕਾਲ ਸਚਿਨ ਮਲਿਕ ਜਾਂ ਰਵੀ ਗਰੇਵਾਲ ਐਟ 5599647787। ਬਹੁਤ ਜਲਦ ਬੇਕਰਸਫੀਲਡ ਵੀ ਖੁੱਲ ਰਿਹਾ ਹੈ ਇੱਕ ਨਵਾਂ ਪਾਇਲਟ ਟਰੱਕ ਸਟਾਪ 99 ਐਂਡ ਟੈਫਟ ਹਾਈਵੇ ਤੇ।